ਆਈ ਐਮ ਯੋਰ ਹੋਸਟ ਏ ਗੈਰੀ ਸਿੰਘ ਗਰੇਵਾਲ ਫਰੋਮ ਲੋਸੈਂਸ ਕੈਲੀਫੋਰਨੀਆ। ਆਪਣੇ ਪਿਸ਼ੌਰਾ ਸਿੰਘ ਜੀ ਲੈਫਟ ਹੈਂਡ ਦੇ ਉੱਪਰ ਨੇ, ਐਮ ਐਸ ਸੀ ਆਰਕੀਟੈਕਟ ਐਂਡ ਐਜੂਕੇਸ਼ਨਿਸਟ ਨੇ, ਕਮਿਊਨਿਟੀ ਐਕਸਪਰਟ ਨੇ ਕੈਲੀਫੋਰਨੀਆ ਤੋਂ, ਆਪਣੇ ਫ੍ਰਿਜਨੋ ਤੋਂ। ਹਰਿੰਦਰ ਚੀਮਾ ਜੀ ਪੀ ਐਚ ਡੀ ਦੇ ਲਾਅਰ ਨੇ ਬਿੰਡਸਰ ਤੋਂ, ਕੈਨੇਡਾ ਤੋਂ। ਔਰ ਗੁਪਤਾ ਸਾਹਿਬ, ਵਿਨੋਦ ਗੁਪਤਾ ਸਾਹਿਬ ਨੇ ਪ੍ਰੋਫੈਸਰ ਫਿਜ਼ਿਕਸ ਦੇ ਹੈੱਡ ਆਫ ਡਿਪਾਰਟਮੈਂਟ ਫਰੋਮ ਚੰਡੀਗੜ੍ਹ, ਨਾਓ ਹੀ ਸੈਟਲਡ ਇਨ ਮਿਚੀਗਨ। ਐਂਡ ਲੈਟ ਮੀ ਸਟਾਰਟ ਦੈਟ ਟੂਡੇਜ਼ ਹੌਟ ਐਪੀਸੋਡ। ਯਸ, ਬੇਲ ਮਿਲੀ ਹੈਗੀ ਹੈ, ਉਸਮੇ ਟੌਪ ਤੇ ਜੋ ਆਪਣੇ ਪਿਸ਼ੌਰਾ ਸਿੰਘ ਜੀ। ਦੇਖੋ ਗੈਰੀ ਜੀ, ਪੈਨਲ ਮੈਂਬਰਸ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਸਰੋਤਾ ਜਨਾਂ ਨੂੰ ਜਿਹੜੇ ਵੇਖਦੇ ਸੁਣਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਸਮਝਦਾ ਕਿ ਗੈਰੀ ਜੀ, ਇਹ ਸਿਰਫ ਸਿਸੋਦੀਆ ਦੀ ਬੇਲ ਦਾ ਸਵਾਦ ਨਹੀਂ ਗਾ ਸਵਾਲ ਨਹੀਂ ਗਾ, ਇਟਸ ਏ ਵਿੰਡੀਕੇਸ਼ਨ ਆਫ ਦਾ ਹੋਲ ਸਿਨਾਰੀਓ, ਜਿਹਦੇ 'ਤੇ 17 ਮਹੀਨਿਆਂ ਤੋਂ 17 ਮਹੀਨੇ ਤੋਂ ਵੀ ਉਦੋਂ 17 ਮਹੀਨੇ 'ਤੇ ਗਰੀਬ ਆਦਮੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਨਾ, ਅਤੇ ਪਰ ਉਦੋਂ ਬਾਅਦ ਇਹ ਹੋਇਆ ਕਿ ਨਹੀਂ, ਇਹ ਗਲਤ ਹੈ, ਗੱਲ ਹੈਗੀ, ਉਹਨੂੰ ਰੱਖਿਆ ਜਾਣਾ। ਔਰ ਉਹ ਪਹਿਲੇ ਦਿਨ ਤੋਂ ਕਹਿ ਰਹੇ ਵੀ ਗੱਲ ਗਲਤ ਆ। ਹੁਣ ਸਵਾਲ ਹੈਗਾ ਕਿ ਇਹ 17 ਮਹੀਨਿਆਂ ਲਈ ਜਿਹੜੇ ਉਹਦੇ ਖਰਾਬ ਹੋਏ ਆ, ਜਾਂ ਉਹਨੂੰ ਸਜ਼ਾ ਦਿੱਤੀ ਗਈ ਆ, ਜਾਂ ਜਿਹੜੇ ਸੁਪਰੀਮ ਕੋਰਟ ਨੇ ਆਖਿਆ ਵੀ ਇਹਦਾ ਕੋਈ ਨਹੀਂ ਗੁਨਾਹ, ਤਾਂ ਹੀ ਮਤਲਬ ਉਹਨੂੰ ਬੇਲ ਮਿਲੀ ਹੈ ਨਾ, ਅਤੇ ਉਹਦੇ ਲਈ ਕੌਣ ਜ਼ਿੰਮੇਵਾਰ ਆ? ਅਤੇ ਇਹ ਕਿਉਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਕਿਉਂ ਇਹੋ ਇੰਨੀ ਅਥਾਰਟੀ ਸਰਕਾਰ ਨੂੰ ਕਿਸੇ ਨੂੰ ਵੀ ਮਿਲ ਜਾਂਦੀ ਹੈ ਵੀ ਉਹ ਜਿਹਨੂੰ ਮਰਜ਼ੀ ਚੁੱਕ ਕੇ ਅੰਦਰ ਰੱਖ ਕਰ ਦੇਵੇ, ਔਰ ਬਗੈਰ ਕਿਸੇ ਪਰੂਫ ਦੇ, ਬਗੈਰ ਕਿਸੇ ਐਵੀਡੈਂਸ ਦੇ ਉਹਨੂੰ ਰੱਖੀ ਰੱਖੇ, ਜਿੰਨਾ ਚਿਰ ਉਹ ਟੌਪ ਕੋਰਟ ਹੈ ਜਿਹੜੀ, ਉਹ ਉਸ ਬੰਦੇ ਦੀ ਰੈਸਕਿਊ 'ਤੇ ਨਹੀਂ ਆਉਂਦੀ, ਫਿਰ ਵਟ ਵਟ ਕਾਇੰਡ ਆਫ ਡੈਮੋਕ੍ਰੇਸੀ ਵੀ ਆ ਰਿਹਾ? ਸੋ ਕਿੰਨੇ ਹੋਰ ਲੋਕ ਹੋਣਗੇ? ਇਟਸ ਨਾਟ ਅ ਕੁਸ਼ਚਨ ਆਫ ਸਿਸੋਦੀਆ ਦੀ ਬੇਲ ਦਾ ਸਵਾਲ ਨਹੀਂ ਗਾ। ਕੇਜਰੀਵਾਲ ਵੀ ਅੰਦਰ ਹੈਗਾ, ਉਹ ਵੀ ਇਹੋ ਹੀ ਦੁਹਾਈ ਦੇ ਰਿਹਾ ਵੀ ਨਹੀਂ, ਸਾਡਾ ਕੋਈ ਕਸੂਰ ਨਹੀਂ ਜੇ, ਕਿਸੇ ਕੋਈ ਘੁਟਾਲਾ ਨਹੀਂ ਇੱਥੇ ਹੋਇਆ, ਔਰ ਉਹਦਾ ਕੋਈ ਮਤਲਬ ਇਹਨਾਂ ਦੇ ਕੋਲ ਕੋਈ ਐਵੀਡੈਂਸ ਵੀ ਨਹੀਂ ਹੈਗਾ, ਅਤੇ ਤਾਂ ਕਰਕੇ ਬੰਦੇ ਛੁੱਟਦੇ ਜਾਂਦੇ ਆ। ਹੁਣ ਇਟ ਵਿਲ ਬੀ ਨੋ ਸਰਪ੍ਰਾਈਜ਼ ਵੀ ਕੱਲ੍ਹ ਨੂੰ ਕੇਜਰੀਵਾਲ ਵੀ ਆ ਜਾਵੇ ਬਾਹਰ, ਜੋ ਹੋਰ ਵੀ ਜਿਹੜੇ ਹੈਗੇ, ਸੰਜੇ ਸਿੰਘ ਜਿਸ ਤਰ੍ਹਾਂ ਆ ਗਿਆ। ਹੁਣ ਸਵਾਲ ਮਤਲਬ ਜਿਹੜਾ ਨਾ ਬੇਸਿਕ, ਉਹ ਹੀ ਆ ਜਿਹੜਾ ਪਹਿਲਾਂ ਮੈਂ ਉਠਾਇਆ, ਕਿ ਇਹਨੇ ਡੈਮੋਕ੍ਰੇਸੀ ਜਿਹੜੀ ਬੂਸਟ ਕਰਦੀ ਆ, ਕਿ ਉਹ ਯਾਰ ਦਾ ਲਾਰਜੈਸਟ ਡੈਮੋਕ੍ਰੇਸੀ ਇਨ ਦਾ ਵਰਲਡ, ਉੱਥੇ ਇਹ ਸਿਚੁਏਸ਼ਨ ਆ ਕਿ ਉਹ ਜਿਹਨੂੰ ਮਰਜ਼ੀ ਫੜ ਕੇ ਜਿਹੜਾ ਉਹ ਜਦੋਂ ਮਰਜ਼ੀ ਅੰਦਰ ਦੇ ਦੇਣ, ਔਰ ਜਿੰਨਾ ਮਰਜ਼ੀ ਚਿਰੋ ਰਹੀ ਜਾਂਦੇ, ਜਿੰਨਾ ਚਿਰ ਉਹ ਬੰਦੇ ਜਿਹੜੇ ਨੇ ਉਹ ਹਾਈਐਸਟ ਅਦਾਲਤ ਕੋਲ ਨਹੀਂ ਜਾ ਸਕਦੇ, ਜਾਂਦੇ ਉਹਨਾਂ ਚਿਰ ਉਹਦਾ ਸੁਣਨ ਵਾਲਾ ਕੋਈ ਨਹੀਂ। ਗੁਪਤਾ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਗੁਪਤਾ ਸਾਹਿਬ ਜੀ, ਵਿਨੋਦ ਗੁਪਤਾ ਸੋ ਜੀ। ਮੈਂ ਸਮਝਦਾ ਕਿ ਜੇ ਬੰਗਾਲ 'ਚ ਸੈਂਟਰ ਨੇ ਕੋਈ ਐਕਸ਼ਨ ਕਰਨਾ ਨਾ, ਤੇ ਉਹ ਬੜਾ ਡਿਫਿਕਲਟ ਹੈ, ਕਿਉਂਕਿ ਸਟੇਟ ਦੀ ਅਫਸਰ ਬੈਠੇ ਨੇ, ਸਟੇਟ ਦੀ ਪਬਲਿਕ ਹੈ। ਦਿੱਲੀ 'ਚ ਕੋਈ ਵੀ ਐਕਸ਼ਨ ਕਰਨਾ ਅਗੇਂਸਟ ਕੇਜਰੀਵਾਲ ਗਵਰਨਮੈਂਟ ਈਜ਼ੀ ਸੀਗਾ, ਕਿਉਂਕਿ ਦਿੱਲੀ ਪੁਲਿਸ ਸੈਂਟਰ ਦੇ ਅੰਡਰ ਹੈ, ਔਰ ਪਰਟੀਕੁਲਰਲੀ ਇਹਨਾਂ ਨੇ ਦਿੱਲੀ ਦਾ ਜਿਹੜਾ ਸਾਰਾ ਕੰਸਟੀਟਿਊਸ਼ਨ ਬਦਲਿਆ, ਗਵਰਨਰ ਨੂੰ ਪਾਵਰਾਂ ਦਿੱਤੀਆਂ, ਉਹ ਇੱਕ ਓਬਜੈਕਟ ਸੀਗਾ ਕਿ ਜਿਹੜਾ ਜਿਹੜਾ ਮੋਦੀ ਨੂੰ ਬਿਗੈਸਟ ਚੈਲੰਜ ਦਿੱਲੀ 'ਚ ਆਇਆ ਕੇਜਰੀਵਾਲ, ਮੈਂ ਸਮਝਦਾ ਕਾਂਗਰਸ 'ਚ ਦਿੱਲੀ 'ਚ ਚੈਲੰਜ ਨਹੀਂ ਕਰ ਸਕਦੀ ਸੀ ਬੀਜੇਪੀ ਨੂੰ, ਪੰਜਾਬ 'ਚ ਕਾਂਗਰਸ ਬੀਜੇਪੀ ਨੂੰ ਚੈਲੰਜ ਨਹੀਂ ਕਰ ਸਕਦੀ ਸੀ, ਆਪਨੇ ਹੀ ਚੈਲੰਜ ਕੀਤਾ। ਸੋ ਜਿਹੜਾ ਦਿੱਲੀ ਦਾ ਫੋਕਸ ਸੀ ਨਾ, ਉਹ ਬਹੁਤ ਵੱਡਾ ਸੀ, ਇਟ ਕੈਰੀ ਦ ਨੈਸ਼ਨਲ ਵੇਟੇ 'ਚ। ਜੇ ਬੰਗਾਲ 'ਚ ਈਡੀ ਕੋਈ ਐਕਸ਼ਨ ਕਰਦੀ ਹੈ ਨਾ, ਉਹ ਸਾਰੇ ਕੰਟਰੀ 'ਚ ਨਿਊਜ਼ ਨਹੀਂ ਆਉਂਦੀ, ਪਰ ਜੇ ਦਿੱਲੀ 'ਚ ਐਕਸ਼ਨ ਹੁੰਦਾ ਹੈ, ਉਹ ਸਾਰੇ ਕੰਟਰੀ 'ਚ ਨਿਊਜ਼ ਆਉਂਦੀ ਹੈ, ਸਾਰੇ ਪੇਪਰ ਕੈਰੀ ਕਰ। ਮੈਂ ਸਮਝਦਾ ਕਿ ਜਿਹੜੀ ਸੁਪਰੀਮ ਕੋਰਟ ਨੇ ਦੋ ਚੀਜ਼ਾਂ ਬੜੀ ਇੰਪੋਰਟੈਂਟ ਕਹੀਆਂ,
ਉਹਨਾਂ ਨੇ ਕਿਹਾ ਬਈ ਇੱਕ ਤਾਂ ਜੇ ਐਕਸਾਈਜ਼ ਪਾਲਿਸੀ ਬਣਾਈ ਗਈ, ਸੁਪਰੀਮ ਕੋਰਟ ਨੇ ਕਿਹਾ ਵੀ ਐਕਸਾਈਜ਼ ਪਾਲਿਸੀ 'ਚ ਈਡੀ ਕਹਿੰਦੀ ਵੀ ਲੌਸ ਹੋਇਆ। ਉਹ ਇਹ ਕਹਿੰਦੇ ਨੇ ਵੀ ਜਿਹੜਾ ਜਿਹੜਾ ਕੈਬਨਿਟ ਦਾ ਡਿਸੀਜਨ ਹੈ ਉਹ ਤੁਸੀਂ ਕ੍ਰਿਮੀਨਲ ਐਕਟ ਨਹੀਂ ਪਾ ਸਕਦੇ। ਕੱਲੋ ਤਾਂ ਹਿੰਦੁਸਤਾਨ ਦੀ ਕੋਈ ਕੈਬਨਿਟ 'ਚ ਫੈਸਲੇ ਹੀ ਨਹੀਂ ਹੋਣਗੇ, ਕਿਉਂਕਿ ਜਦ ਫੈਸਲੇ ਹੁੰਦੇ ਨੇ ਕੈਬਨਿਟ ਦੇ ਉਹ ਲੌਸ ਔਰ ਗੇਨ ਹੋਣੇ ਹੈ, ਇਸ ਕਰਕੇ ਉਹ ਕ੍ਰਿਮੀਨਲ ਐਕਟ ਦਾ ਪਾਰਟ ਹੈ ਨਹੀਂ ਹੈ। ਕਿਉਂਕਿ ਜਿਹੜਾ ਕੇਸ ਬਣਾਇਆ ਗਿਆ ਦਿੱਲੀ 'ਚ ਕਿ ਇਟ ਇਜ਼ ਏ ਕ੍ਰਿਮੀਨਲ ਐਕਟ ਕਿ ਲੌਸ ਹੋਇਆ ਸਟੇਟ ਨੂੰ, ਸੋ ਇੱਕ ਤਾਂ ਉਹਦੇ 'ਤੇ ਉਹਨਾਂ ਨੇ ਜੱਜਮੈਂਟ। ਦੂਜੀ ਜਿਹੜਾ ਉਹਨਾਂ ਨੇ ਕਿਹਾ ਵੀ ਜਿਹੜੀ ਈਡੀ ਨੇ ਕੇਸ ਬਣਾਇਆ, ਕਿਉਂਕਿ ਸਿਸੋਦੀਆ ਦੇ ਈਡੀ ਦਾ ਕੇਸ ਹੈ, ਸੀਬੀਆਈ ਦਾ ਨਹੀਂ, ਈਡੀ ਨੇ ਕੇਸ ਬਣਾਇਆ ਉਹਦੇ 'ਚ 453 ਵਿਟਨੈਸ ਹੈ ਤੇ 6000 ਪੇਜ ਹੈ। ਉਹਨੇ ਕਿਹਾ ਸਾਨੂੰ ਦੱਸੋ ਵੀ ਇਹ ਤੁਸੀਂ ਕਿੰਨੀ, ਉਹਨਾਂ ਨੇ ਕਿਹਾ ਵੀ ਜੇ 50% ਵੀ ਵਿਟਨੈਸ ਜੇ ਐਕਚੁਅਲੀ ਪੇਸ਼ ਹੋਏ ਕੋਰਟਾਂ 'ਚ ਤਾਂ ਘੱਟ ਤੋਂ ਘੱਟ 2 ਸਾਲ ਲੱਗਣ। ਤੇ ਜਿਹੜਾ ਜਿਹੜਾ ਉਹਨਾਂ ਨੇ ਕਿਹਾ ਵੀ ਤੁਸੀਂ ਬੰਦੇ ਨੂੰ ਯਾਰ 17 ਮਹੀਨੇ ਰੱਖਿਆ, 2 ਸਾਲ ਹੋਰ ਤੁਸੀਂ ਟ੍ਰਾਇਲ ਕਰੋਗੇ, ਟ੍ਰਾਇਲ ਕੰਕਲੂਡ ਕਦ ਹੋਏਗਾ, ਤੇ ਉਹ ਸਾਰਾ ਗਰਾਊਂਡ ਲੈ ਕੇ ਉਹਨਾਂ ਨੇ ਬੇਲ ਕਰ। ਮੈਂ ਸਮਝਦਾ ਕਿ ਜਿਹੜਾ ਸੀਬੀਆਈ ਦਾ ਕੇਸ ਹੈ ਜਾਂ ਈਡੀ ਦਾ ਕੇਸ ਹੈ ਉਹ ਸੇਮ ਹੈ, ਔਰ ਕੇਜਰੀਵਾਲ ਤੇ ਈਡੀ ਦੇ ਕੇਸ ਤਾਂ ਬੇਲ ਮਿਲੀ ਹੋਈ ਹੈ। ਹੁਣ ਸੀਬੀਆਈ ਵਾਲੇ ਕੇਸ 'ਚ ਜਿਹੜੀ ਹਾਈ ਕੋਰਟ ਆਫ ਦਿੱਲੀ ਨੇ ਉਹਨੂੰ ਰੱਖਿਆ ਨਹੀਂ ਵੀ ਸੀਬੀਆਈ ਠੀਕ ਹੈ, ਉਹ ਹੁਣ ਕੇਜਰੀਵਾਲ ਅਪੀਲ ਕਰੇਗਾ, ਕਿਉਂਕਿ ਕੇਸ ਤਾਂ ਇੱਕੋ ਹੀ ਹੈ ਨਾ ਸੀਬੀਆਈ ਔਰ ਈਡੀ ਦਾ। ਉਹ ਸੀਬੀਆਈ ਦਾ ਕੇਸ ਕੇਜਰੀਵਾਲ ਤੇ ਸਪੈਸ਼ਲੀ ਜਾਣ ਕੇ ਬਣਾਇਆ ਗਿਆ ਸੀ, ਕਿਉਂਕਿ ਸੁਪਰੀਮ ਕੋਰਟ ਨੇ ਈਡੀ ਵਾਲੇ ਕੇਸ 'ਚ ਬੇਲ ਦਿੱਤੀ, ਤੇ ਇਸ ਕਰਕੇ ਆਈ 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 ਐਮ 100% ਸ਼ੋਰ ਕਿ ਕੇਜਰੀਵਾਲ ਨੂੰ ਬੇਲ ਮਿਲੇ। ਔਰ ਜਿਹੜਾ ਦਿੱਲੀ ਦਾ ਸਰਕਾਰ ਦਾ ਜਿਹੜਾ ਏਡੀ, ਕਿਉਂਕਿ ਦਿੱਲੀ 'ਚ ਇਹਨਾਂ ਨੇ ਸਾਰਾ ਬਦਲਿਆ, ਗਵਰਨਰ ਨੂੰ ਪਾਵਰਾਂ ਦਿੱਤੀਆਂ, ਹੁਣ ਬੰਗਾਲ 'ਚ ਥੋੜਾ ਗਵਰਨਰ ਨੂੰ ਪਾਵਰ ਦੇਣਗੇ, ਸਟੇਟ ਪਾਵਰਫੁਲ ਹੈ ਉੱਥੇ, ਸੈਂਟਰ ਹੈ, ਜੇ ਸੈਂਟਰ ਦੀ ਈਡੀ ਸੈਂਟਰ ਦੀ ਪੁਲਿਸ ਬੰਗਾਲ 'ਚ ਅਰੈਸਟ ਕਰੇਗੀ ਤੇ ਉਹ ਰੈਜ਼ਿਸਟੈਂਸ ਹੋਏਗੀ। ਹੁਣ ਤਾਂ ਇੰਡੀਆ 'ਚ ਵੀ ਕਈ ਸਟੇਟਾਂ ਨੇ ਪਾਸ ਕਰਤਾ ਭਾਈ ਸੀਬੀਆਈ ਜਿਹੜੀ ਹੈ ਨਾ ਉਹ ਸਾਡੀ ਸਟੇਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਸਟੇਟ 'ਚ ਆ ਸਕਦੀ, ਪਰ ਦਿੱਲੀ 'ਚ ਨਹੀਂ ਇਹ ਪੋਸੀਬਲ ਸੀ ਕਿਉਂਕਿ ਦਿੱਲੀ ਜਿਹੜਾ ਨਾ ਫੈਡਰਲੀ ਕੰਟਰੋਲ। ਸੋ ਮੈਂ ਸਮਝਦਾ ਕਿ ਇਹ ਬਿਗੈਸਟ ਚੈਲੰਜ ਸੀ ਮੋਦੀ ਗੌਰਮੈਂਟ ਨੂੰ, ਮੈਂ ਸਮਝਦਾ ਕਿਸੇ ਵੀ ਕਾਂਗਰਸ ਗੌਰਮੈਂਟ ਨੂੰ, ਕਿਸੇ ਵੀ ਹੋਰ ਪਾਰਟੀ ਦੀ ਗੌਰਮੈਂਟ ਨੂੰ, ਜਿਹੜਾ ਦਿੱਲੀ ਦਾ ਜਿਹੜਾ ਚੈਲੰਜ ਸੀ ਨਾ, ਔਰ ਦਿੱਲੀ 'ਚ ਬੀਜੇਪੀ ਦਾ ਡਿਫੀਟ ਹੋਣਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਬੀਜੇਪੀ 7 ਸੀਟਾਂ ਜਿੱਤ ਗਈ ਨਹੀਂ ਜਿੱਤ ਗਈ ਦਿੱਲੀ 'ਚ, ਇਹ ਨੰਬਰਸ ਮੈਟਰ, ਬਟ ਜਿਹੜੀ ਲੋਕਾਂ 'ਚ ਇੱਕ ਸਾਈਕੋਲੋਜੀ ਹੁੰਦੀ ਹੈ ਕਿ ਜਿਹੜੀ ਜਿਹੜੀ ਗਲਤ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਟ੍ਰਾਇਲ ਅਜੇ ਪਤਾ ਨਹੀਂ 2 ਸਾਲ ਲੱਗਣੀ ਸ਼ੁਰੂ, ਟ੍ਰਾਇਲ ਦੀ ਵਿਟਨੈਸ ਹੋ ਜਾਣੀ ਹੈ, ਉਹ 17 ਮਹੀਨੇ ਤਾਂ ਮੈਂ ਸਮਝਦਾ ਕੋਈ ਪੋਲੀਟੀਸ਼ੀਅਨ ਇੰਡੀਆ 'ਚ ਅੰਦਰ ਜੇਲ੍ਹ 'ਚ ਰਿਹਾ ਹੀ ਨਹੀਂ। ਈਵਨ ਪੰਜਾਬ 'ਚ ਡਰੱਗ ਮਾਫੀਆ ਹੋਏ ਕਿੰਨੀ ਦੇਰ ਰਹੇ, 2 ਮਹੀਨਾ ਮਹੀਨਾ, ਕਿਉਂਕਿ ਸਟੇਟ ਦੀ ਜੁਡੀਸ਼ਰੀ ਹੈ ਉਹ ਫੇਵਰ ਡਿਸਫੇਵਰ ਕਰਦੀ ਹੈ। ਜਿਹੜੀ ਦਿੱਲੀ ਦੀ ਈਡੀ ਹੈ ਨਾ ਇਹਦੇ 'ਚ ਇਹਨਾਂ ਨੇ ਸਪੈਸ਼ਲ ਬੰਦੇ ਬਿਠਾਏ ਹੋਏ, ਜਿਹੜੀ ਜੱਜ ਹੈ ਲੋਅਰ ਕੋਰਟ ਵਾਲੀ ਬਵੇਜਾ, ਜਿਹੜੀ ਹਾਈ ਕੋਰਟ ਦੀ ਜੱਜ ਹੈ ਬੰਦ, ਮੈਨੂੰ ਵਕੀਲਾਂ ਨਾਲ ਮੈਂ ਗੱਲ ਕਰਦਾ ਰਹਿੰਦਾ, ਮੈਂ ਕਿਹਾ ਵੀ ਇਹਨਾਂ ਦਾ ਇਹਨਾਂ ਇਹ ਜਿਹੜੇ ਜੱਜ ਨੇ ਦਿੱਲੀ 'ਚ ਬੈਠੇ ਨੇ ਇਹ, ਉਹ ਮੈਨੂੰ ਕਹਿਣ ਲੱਗੇ ਵੀ ਸੁਪਰੀਮ ਕੋਰਟ ਹੀ ਬਰੀ ਕਰੇ, ਬਿਲ ਦੇਗੀ ਜੇ ਦੇਗੀ, ਇਹਨਾਂ ਨੇ ਕਿਸੇ ਨੇ ਨਹੀਂ ਦੇਣੀ, ਤੋ ਅਲਟੀਮੇਟਲੀ ਜਿਹੜਾ ਗਵਾਹੀ ਹੈ ਇਹ ਰਿਜ਼ਰਵ ਕੈਟਾਗਰੀ 'ਚੋਂ ਹੈ, ਉਹ ਫਿਰ ਚੀਫ ਜਸਟਿਸ ਵੀ ਬੈਂਚ ਉਸ ਹਿਸਾਬ ਨਾਲ ਦੇਖਦਾ ਨਾ ਕਿ ਕਿਹਨੂੰ, ਜੇ ਬੈਂਚ ਗਵਾਹੀ ਦੇ ਰਿਜ਼ਰਵ ਕੈਟਾਗਰੀ ਇੱਕੋ ਹੀ ਸੁਪਰੀਮ ਕੋਰਟ ਦਾ ਜੱਜ ਹੈ। ਤੇ ਮੈਂ ਵਕੀਲ ਨੂੰ ਪਹਿਲਾਂ ਪੁੱਛਿਆ, ਮੈਨੂੰ ਮੇਰੇ 2-3 ਵਕੀਲ ਹੈ, ਮੈਂ ਕਿਹਾ ਵੀ ਕਿਹਾ ਕਹਿੰਦਾ ਤੂੰ ਆਪਣੀ ਜੱਜਮੈਂਟ, ਮੈਂ ਕਿਹਾ ਮੈਨੂੰ ਇਹ ਪਤਾ, ਮੈਨੂੰ ਪਤਾ ਹੈ ਕਿ ਬੇਲ ਮਿਲਣੀ ਹੈ ਨਾ ਜਿਹੜੇ ਸਿਸੋਦੀਆ ਨੂੰ। ਮੈਂ ਸਮਝਦਾ ਕਿ ਸਿਸੋਦੀਆ ਦਾ ਬਾਹਰ ਆਣਾ ਔਰ ਕੇਜਰੀਵਾਲ ਦਾ ਆਣਾ, ਮੈਂ ਨਹੀਂ ਕਹਿ ਰਿਹਾ ਕਿ ਸਾਰਾ ਪਰਫੈਕਟ ਸਿਸਟਮ ਹੈ, ਆਈਡੀਅਲ ਸਿਸਟਮ ਹੈ, ਪਰ ਇੱਕ ਮੋਮੈਂਟਮ ਬਣਦਾ ਹੈ ਐਂਟੀ ਮੋਦੀ, ਔਰ ਚਾਹੇ ਆਪ ਵਾਲੇ ਸਾਰੇ ਕੰਟਰੀ 'ਚ ਨਹੀਂ ਹੈ,
ਪਰ ਇੱਕ ਇੱਕ ਸਾਈਕੋਲੋਜੀ ਲੋਕਾਂ 'ਚ ਡਿਵੈਲਪ ਹੁੰਦੀ ਹੈ ਯਾਰ, ਇਹ ਬੰਦਿਆਂ ਨੇ ਇੰਜਸਟਿਸ ਦੇ ਖਿਲਾਫ ਲੜਿਆ, ਇਹ ਬੰਦਿਆਂ ਨੇ ਜੇਲ੍ਹਾਂ 'ਚ ਰਹਿ ਕੇ ਵੀ ਆਦਮੀ ਆ ਡਿਮੋਰਲਾਈਜ਼ ਹੁੰਦਾ, 17 ਮਹੀਨੇ ਬੰਦੇ ਨੂੰ ਜੇਲ੍ਹ ਪਾਈ ਹੋਵੇ ਔਰ ਉਹਨੂੰ ਪਤਾ ਨਹੀਂ ਹੋਵੇ 17 ਮਹੀਨੇ ਬਾਅਦ ਕੀ ਹੋਏਗਾ, ਅਤੇ ਇਹ ਸਮਝਦਾ ਇਟ ਇਜ਼ ਏ ਵਿਕਟਰੀ। ਕਿਉਂਕਿ ਜਿਹੜੀ ਇੰਡੀਅਨ ਸਟੇਟ ਹੈ ਹੁਣ ਲੇਟੈਸਟ, ਤੁਹਾਨੂੰ ਪਤਾ ਹੋਣਾ ਚਾਹੀਦਾ ਗੈਰੀ ਜੀ, ਇੱਕ ਬਿੱਲ ਗੌਰਮੈਂਟ ਆਫ ਇੰਡੀਆ ਨੇ ਪਾਸ ਕੀਤਾ ਹੈ, ਉਹ ਬਿੱਲ 'ਚ ਕੀ ਕਲਾਜ਼ਿਜ਼ ਹੈਗੇ ਆ, ਉਹ ਬਿੱਲ 'ਚ ਕਲਾਜ਼ਿਜ਼ ਇਹ ਹੈ ਕਿ SHO ਤੁਹਾਨੂੰ 24 ਘੰਟੇ ਤੋਂ ਅੱਗੇ ਵੀ ਰੱਖ ਸਕਦਾ ਕਸਟਡੀ। ਪਹਿਲਾਂ ਕੀ ਰੂਲ ਸੀ ਕਿ ਜੇ ਬੰਦੇ ਨੂੰ ਕਸਟਡੀ ਲਈ ਹੈ ਤਾਂ ਉਹ ਕੋਰਟ 'ਚ ਜਾਣਾ ਪੈਂਦਾ ਸੀ, ਹੁਣ ਉਹ ਕਿਉਂਕਿ ਇੰਡੀਅਨ ਸਟੇਟ ਜਿਹੜੀ ਹੈ ਨਾ ਇਹ ਸੈਂਟਰਲਾਈਜ਼ ਸਟੇਟ ਜਿੱਦਾਂ ਜਿੱਦਾਂ ਹੋਏਗੀ, ਇਹਦੇ 'ਚ ਜਿਹੜੇ ਇੰਡੀਵਿਜੁਅਲਸ ਨੇ ਫਾਈਟਰਸ ਨੇ ਉਹਨਾਂ ਤੋਂ ਉਹਨਾਂ ਨੂੰ ਖਤਰਾ ਹੋਏਗਾ, ਇਸ ਕਰਕੇ ਸਟੇਟ ਉਦਾਂ ਦੇ ਕਾਨੂੰਨ ਲਾਏਗੀ ਜਿਹੜੇ ਇੰਡੀਵਿਜੁਅਲਸ ਨੂੰ ਬਿਲਕੁਲ ਪੂਰਾ ਕੋਰਟ ਦੇ ਚੈਨਲ 'ਚ, ਪੁਲਿਸ ਦੇ ਚੈਨਲ 'ਚ ਉਲਝਾ ਕੇ ਰੱਖੋ, ਉਹ ਦੋ ਦੋ ਚਾਲ ਉਲਝਾਓ ਤਾਂ ਕਿ ਬੰਦਾ ਟਾਇਰਡ ਹੋ ਕੇ ਆਪਣੀ ਜਿਹੜੀ ਮੂਵਮੈਂਟ ਹੈ ਉਹ ਹੀ ਛੱਡ ਦੇ। ਮੈਂ ਸਮਝਦਾ ਕੇਜਰੀਵਾਲ ਦੀ ਜਿਹੜੀ ਬੇਲ ਹੈ ਨਾ ਇਹ ਸੈੱਟ ਐਗਜ਼ਾਮਪਲ ਹੈ, ਇਹ ਜਿਹੜੀ ਸਿਸੋਦੀਆ ਦੀ ਬੇਲ ਹੈ ਹੋਈ ਹੈ, ਔਰ ਐਨੀ ਅਦਰ ਪਰਸਨ ਟੂ ਕਮ, ਕਿ ਕੱਲ ਨੂੰ EDV ਔਰ CBI ਵੀ ਜਦ ਅਰੈਸਟ ਕਰਨਗੇ ਤੇ ਉਹ ਅਰੈਸਟ ਕੀ ਹੋਏਗਾ, ਜਿਹੜੇ ਸੁਪਰੀਮ ਕੋਰਟ ਦੇ ਰੈਫਰੈਂਸਿਸ ਹੁੰਦੇ ਨੇ ਸੁਪਰੀਮ ਕੋਰਟ ਦੇ ਬੇਲ 'ਚ, ਲੋਅਰ ਕੋਰਟਾਂ 'ਚ, ਕਿਉਂਕਿ ਲੋਅਰ ਕੋਰਟ ਨੇ ਸੁਪਰੀਮ ਕੋਰਟ ਦਾ ਰੈਫਰੈਂਸ ਦੇਣਾ ਹੈ ਬੇਲ 'ਚ, ਹੁਣ ਉਹਨਾਂ ਕੋਲ ਰੈਕਡ ਆ ਗਿਆ ਲੋਅਰ ਕੋਰਟਾਂ ਕੋਲ ਜੋ ਸੁਪਰੀਮ ਕੋਰਟ ਕਹਿ ਰਹੀ ਹੈ, ਉਹਨਾਂ ਨੇ ਕਿਹਾ ਟ੍ਰਾਇਲ ਬਹੁਤ ਡਿਲੇਡ ਹੈ, ਸੁਪਰੀਮ ਕੋਰਟ ਨੇ ਕਿਹਾ ਵੀ ਜਿਹੜੀ ਲੋਅਰ ਕੋਰਟ ਹੈ ਉਹਨਾਂ ਨੂੰ ਟ੍ਰਾਇਲ ਜਲਦੀ ਪ੍ਰੋਸੈਸ ਕਰਨਾ ਚਾਹੀਦਾ, ਅਦਰਵਾਈਜ਼ ਉਹਨਾਂ ਨੂੰ ਬੇਲ ਦੇਣੀ ਚਾਹੀਦੀ ਹੈ। ਲੋਅਰ ਕੋਰਟ ਨੇ ਕਿਉਂ ਨਹੀਂ ਬੇਲ ਦਿੱਤੀ, ਕਿਉਂਕਿ ਸੁਪਰੀਮ ਕੋਰਟ ਦਾ ਪ੍ਰੈਸੀਡੈਂਟ ਸੀਗਾ ਹੀ ਨਹੀਂ ਕੋਈ, ਸੁਪਰੀਮ ਕੋਰਟ ਅਜੇ ਤੱਕ ਵੇਖ ਸੀ ਉਸ ਪੁਆਇੰਟ 'ਚ। ਸੋ ਮੈਂ ਸਮਝਦਾ ਕਿ ਇਹ ਇੰਡੀਆ ਦੀ ਇੱਕ ਜਿਹੜੀ ਸਿਵਿਕ ਸੁਸਾਇਟੀ ਹੈ, ਇੰਡੀਆ ਦੀ ਡੈਮੋਕ੍ਰੇਸੀ, ਉਹਨੂੰ ਮੂਵਮੈਂਟ ਫਾਰਵਰਡ ਕਰਨ ਦਾ ਇੱਕ ਵੱਡਾ ਸਟੈਪ ਸੁਪਰੀਮ ਕੋਰਟ ਨੇ ਲਿਆ, ਤੇ ਥੈਂਕ ਯੂ ਵੈਰੀ ਮੱਚ। ਥੈਂਕ ਯੂ ਜੀ। ਆਪਣੇ ਚੀਮਾ ਸਾਹਿਬ, ਤੁਸੀਂ ਲਾਅਰ ਹੋ ਤੇ ਬੜਾ ਅੱਛੇ ਤਰੀਕੇ ਨਾਲ ਥੋੜਾ ਜਿਹਾ ਹੋਰ ਵੀ ਜ਼ਿਆਦਾ ਇਹਨੂੰ ਕਲੀਅਰ ਕਰੋਗੇ। ਮੈਂ ਮੈਨੂੰ ਇਹ ਦੱਸੋ ਵੀ ਕਿਸੇ ਨੂੰ ਇਸ ਤਰ੍ਹਾਂ ਐਂ ਰੱਖਣਾ 17 ਮਹੀਨੇ ਜਾਂ ਸਾਲ 6 ਮਹੀਨੇ, ਇਹ ਠੀਕ ਸਿਸਟਮ ਹੈ ਇਹ ਅੰਡਰ ਡੈਮੋਕ੍ਰੇਸੀ? ਥੈਂਕ ਯੂ ਗੈਰੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੇ ਪੈਨਲ ਮੈਂਬਰ ਨੂੰ ਤੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ। ਗੈਰੀ, ਤੁਹਾਡਾ ਸਵਾਲ ਹੈ, ਇਕੱਲੀ ਡੈਮੋਕ੍ਰੇਸੀ ਦੀ ਗੱਲ ਨਹੀਂ, ਡੈਮੋਕ੍ਰੇਸੀ ਵਿੱਚ ਆਪਾਂ ਜਨਰਲ ਮੰਨਦੇ ਹਾਂ ਕਿ ਇੰਨਾ ਦੇਰ ਰੱਖਣਾ ਵਿਦਆਊਟ ਐਨੀ ਟ੍ਰਾਇਲ ਉਹ ਠੀਕ ਨਹੀਂ ਹੈਗਾ। ਇੱਥੇ ਮੈਂ ਗੁਪਤਾ ਜੀ ਦੇ ਕਮੈਂਟਾਂ ਦੇ ਵਾਪਸ ਦੁਆਰਾ, ਪਰ ਬਾਈਪਾਸ ਛੋਟੇ ਛੋਟੇ ਨੂੰ ਨਾਲ ਲਈ ਚੱਲੂੰਗਾ ਮੈਂ। ਜਿਵੇਂ ਇਹੀ ਕਿਹਾ ਹੈਗਾ ਕਿ ਵੀ ਪ੍ਰੈਸੀਡੈਂਟ ਨੇ, ਸੁਪਰੀਮ ਕੋਰਟ ਨੇ ਪਹਿਲਾਂ, ਸੁਪਰੀਮ ਕੋਰਟ ਨੇ ਸਾਲ ਪਹਿਲਾਂ ਦਾ ਵੀ ਕਿਹਾ ਹੋਇਆ ਕਿ ਬੇਲ ਰਾਈਟ ਹੁੰਦੀ ਹੈ, ਕਸਟਡੀ ਜੇਲ੍ਹ ਜਿਹੜੀ ਉਹ ਐਕਸੈਪਸ਼ਨ ਹੁੰਦੀ ਹੈ, ਖਾਸ ਕੇਸਾਂ 'ਚ ਜੇਲ੍ਹ ਦੇਣੀ, ਅਦਰਵਾਈਜ਼ ਬੇਲ ਤੁਹਾਨੂੰ ਦੇਣੀ ਚਾਹੀਦੀ ਹੈਗੀ ਹੈ। ਸੋ ਇਸ ਕਰਕੇ ਪ੍ਰੈਸੀਡੈਂਟ ਹੋਣ ਜਾਂ ਨਾ ਹੋਣ ਦੀ ਗੱਲ ਨਹੀਂ, ਉਹ ਵਾਰ ਵਾਰ ਕਹਿ ਰਿਹਾ ਜੇ ਨਹੀਂ ਕਰਦੇ ਆਪਾਂ ਇੱਕ ਪਾਸੇ ਜੇ ਐਲੀਗੇਸ਼ਨ ਲਾਈਏ ਵੀ ਜੱਜ ਗਲਤ ਕਰਦੇ ਨੇ, ਉਹ ਕਿਸੇ ਖਾਸ ਧਿਰ ਦੀ ਮਦਦ ਕਰਦੇ ਨੇ, ਇਹ 'ਚ ਮੈਂ ਗਲਤ ਨਹੀਂ ਕਹਿੰਦਾ, ਚੀਜ਼ਾਂ ਹੈਗੀਆਂ ਨੇ, ਹੁੰਦੀਆਂ ਨੇ, ਪਰ ਆਪਾਂ ਫਿਰ ਉਹ ਇੱਕ ਰੂਲ ਦੇ ਨਾਲ, ਪ੍ਰੈਸੀਡੈਂਟ ਦੇ ਨਾਲ ਨਹੀਂ ਜੋੜ ਸਕਦੇ। ਹੁਣ ਦੂਜੀ ਗੱਲ ਇਹਨਾਂ ਨੇ ਕਹੀ ਸੀਗੀ ਇਹਦੇ ਵਿੱਚ ਕਿ ਕ੍ਰਿਮੀਨਲ ਕੇਸ ਹੈਗਾ, ਐਵੀਡੈਂਸ ਨਹੀਂ ਹੈ, ਉਹ ਤੋਂ ਬਿਨਾਂ ਤੁਸੀਂ ਕ੍ਰਿਮੀਨਲ ਕਿਵੇਂ ਲਾਤਾ। ਸੈਕੰਡ, ਅਸੀਂ ਜਿਹੜਾ ਕੈਬਨਿਟ ਨੇ ਅਪਰੂਵ ਕੀਤੀ ਹੋਈ ਪਾਲਿਸੀ ਉਹਨੂੰ ਤੁਸੀਂ ਕ੍ਰਿਮੀਨਲ ਕਿਵੇਂ ਕਹਿ ਸਕਦੇ? ਸਰ, ਇਹਦੇ 'ਚ ਸਭ ਤੋਂ ਵੱਡਾ ਜਿਹੜਾ ਲਕੂਨਾ ਸੀ ਜਾਂ ਜਿਹੜੀ ਗਲਤੀ ਹੋਈ ਸੀ, ਇਹ ਕੈਬਨਿਟ ਨੇ ਜਿਹੜੀ ਪਾਲਿਸੀ ਅਪਰੂਵ ਕੀਤੀ ਸੀ ਉਸ ਤੋਂ ਬਾਅਦ ਉਹਦੀ ਕੋਠੀ 'ਚ ਗਰੁੱਪ ਦੇ ਵਿੱਚ ਚੇਂਜਸ ਕੀਤੀਆਂ ਗਈਆਂ ਸੀ ਜਿਹੜੀਆਂ ਫਰਦਰ ਕੈਬਨਿਟ ਤੋਂ ਅਪਰੂਵ ਨਹੀਂ ਸੀ ਹੋਇਆ। ਦੈਟ ਵਾਜ਼ ਦਾ ਬਿਗੈਸਟ, ਇੱਥੇ ਉਹਨਾਂ ਦੀ ਗਲਤੀ ਸੀ ਜਿਹਨੂੰ ਉਹਨਾਂ ਨੇ ਕਵਰ ਅਪ ਨਹੀਂ ਕੀਤਾ। ਜੇ ਦੁਬਾਰਾ ਕੈਬਨਿਟ 'ਚ ਕਰਦੇ ਤਾਂ ਇਹ ਇਸ਼ੂ ਨਹੀਂ ਸੀ ਬਣਨਾ, ਇੱਥੇ ਉਹ ਫਸਦੇ ਸੀਗੇ।
ਜਿਹਦੇ ਵਿੱਚ ਉਹ ਕਮਿਸ਼ਨ ਵਗੈਰਾ ਡਬਲ ਕੀਤੀ ਸੀ ਉਸ ਕੇਜਰੀਵਾਲ ਦੀ ਕੋਠੀ ਤੇ, ਉਹ ਵੱਡੀ ਚੀਜ਼ ਹੈਗੀ ਹੈ। ਤੇ ਦੂਜੀ ਗੱਲ, ਜੋ ਕੇਸ ਚੱਲਣਾ ਹੁੰਦਾ ਜਾਂ ਪਹਿਲੀ ਬੇਲ ਦੀ ਗੱਲ ਨਹੀਂ, ਉਹਦੇ 'ਚ ਇਹ ਹੁੰਦਾ ਕਿ ਪ੍ਰਾਈਮਾ ਫੈਸੀ ਕੇਸ ਬਣਦਾ ਹੈ ਕਿ ਨਹੀਂ ਬਣਦਾ, ਉਦੋਂ ਐਵੀਡੈਂਸ ਨਹੀਂ ਆਉਂਦਾ, ਐਵੀਡੈਂਸ ਸਿਰਫ ਟ੍ਰਾਇਲ 'ਤੇ ਆਉਂਦਾ ਹੁੰਦਾ ਹੈ। ਹੁਣ ਇਹਦੇ ਵਿੱਚ ਜਿਹੜੀਆਂ ਗੱਲ 17 ਮਹੀਨੇ ਬਾਅਦ ਉਹਨਾਂ ਨੇ ਬੇਲ ਦਿੱਤੀ ਹੈ, ਇਹਦੇ ਵਿੱਚ ਇਹ ਹੈ, ਜੋ ਪਹਿਲੀਆਂ ਵੀ ਹੀਅਰਿੰਗ ਸੀ ਉਦੋਂ ਵੀ ਉਹਨਾਂ ਨੇ ਕਿਹਾ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਹਾਡਾ ਜਿਹੜਾ ਤੁਸੀਂ ਕਹਿ ਰਹੇ ਹੋ ਤੁਹਾਡਾ ਕੇਸ ਟਿਕਣਾ ਨਹੀਂ ਹੈਗਾ, ਪਰ ਡਿਸਪਾਈਟ ਦੈਟ ਬੇਲ ਨਹੀਂ ਸੀ ਦਿੱਤੀ, ਕਿਉਂਕਿ ਪ੍ਰਾਈਮਾ ਫੈਸੀ ਉਹਨੇ ਕਿਹਾ ਸੀ 328-26 ਕਰੋੜ ਦਾ ਇੰਨਾ ਹੈਗਾ ਘਪਲਾ ਦੀ ਗੱਲ ਲਗਾਈ ਗਈ ਹੈ, ਇਸ ਕਰਕੇ ਅਸੀਂ ਬੇਲ ਨਹੀਂ ਦੇ ਸਕਦੇ। ਸੁਪਰੀਮ ਕੋਰਟ ਨੇ ਰਿਫਿਊਜ਼ ਕੀਤੀ ਸੀ ਉਦੋਂ, ਪਰ ਹੁਣ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕਿਹਾ ਸੀ ਤੁਸੀਂ ਜਲਦੀ ਟ੍ਰਾਇਲ ਕਰੋ, 3 ਮਹੀਨੇ 6 ਮਹੀਨੇ ਇਹਨਾਂ ਨੇ ਕਿਹਾ ਸੀ ਅਸੀਂ ਕਰਾਂਗੇ, ਤੇ ਹੁਣ ਫਿਰ ਕਦੇ ਕਹਿੰਦੇ ਅਸੀਂ ਸਪਲੀਮੈਂਟਰੀ ਚਲਾਨ ਪੇਸ਼ ਕਰਾਂਗੇ, ਠੀਕ ਹੈ। ਉਹਨਾਂ ਨੇ ਕਿਹਾ ਫਿਰ ਸਨੇਕ ਐਂਡ ਲੈਡਰ ਵਾਲਾ ਤੁਸੀਂ ਜੇਲ੍ਹ ਨਹੀਂ ਚੱਲਣਾ ਹੈਗਾ, ਦੈਟਸ ਰੋਂਗ, ਬਿਨਾਂ ਕਾਰ ਤੋਂ ਤੁਸੀਂ ਟ੍ਰਾਇਲ ਨਹੀਂ ਚਲਾ ਰਹੇ, 17 ਮਹੀਨੇ ਹੋ ਗਏ, ਹੁਣ ਵੀ ਉਹ ਵਿਟਨੈਸ ਜਿਹੜੇ 550 ਦੇ ਆਸ ਪਾਸ ਹੈ, ਇਟ ਵਿਲ ਟੇਕ ਟਾਈਮ, ਤੇ ਉਹ ਜੇ ਜਿਹਨੇ ਆਉਂਦਾ ਨਹੀਂ ਟ੍ਰਾਇਲ ਨਹੀਂ ਹੁੰਦਾ, ਇਸ ਕਰਕੇ ਇੰਨੀ ਲੰਬੀ ਦੇਰੀ ਦਾ ਮਤਲਬ ਉਹ 4-5 ਸਾਲ ਲਈ ਤੁਸੀਂ ਉਹਨੂੰ ਜੇਲ੍ਹ 'ਚ ਰੱਖੋਗੇ। ਸੋ ਇਸ ਗਰਾਊਂਡ 'ਤੇ ਉਹਨਾਂ ਨੇ ਬੇਲ ਦਿੱਤੀ ਹੈ ਹੁਣ, ਸੋ ਪਹਿਲਾਂ ਉਹਨਾਂ ਨੇ ਸਟੈਪ ਬਾਏ ਸਟੈਪ ਕੀਤਾ ਹੈਗਾ। ਦੂਜਾ ਗੱਲ ਜਿਹੜਾ ਇਹ ਸੀ, 2-3 ਇਸ਼ੂ ਜਿਹੜੇ ਹੈਗੇ ਨੇ, ਮੇਰੇ ਖਿਆਲ ਤੁਹਾਡਾ ਇਸ਼ੂ ਤਾਂ ਅਡਰੈਸ ਹੋ ਗਿਆ ਵੀ ਬੇਲ ਕਿਉਂ ਨਹੀਂ ਸੀ ਹੁੰਦੀ ਤੇ ਇਸ 'ਤੇ ਕਿਉਂ ਹੋਈ ਹੈ ਜੀ, ਹੁਣ ਇਹਨਾਂ ਨੇ ਦਿੱਤੀ ਹੈ। ਪਹਿਲੀ ਗੱਲ ਇਹ ਸੀ, ਬੇਲ ਰਾਈਟ ਹੈਗਾ, ਜੇਲ੍ਹ ਐਕਸੈਪਸ਼ਨ ਹੈਗੀ ਹੈ, ਪਰ ਪ੍ਰਾਈਮਾ ਫੈਸੀ ਕੇਸ ਸੀ ਇਹਦੇ ਵਿੱਚ, ਕਿਉਂਕਿ ਈਡੀ ਦੇ ਕੋਲ ਸਪੈਸ਼ਲ ਪਾਵਰ ਨੇ, ਜਿੰਨੀ ਈਡੀ ਨਹੀਂ ਅਲਾਓ ਕਰਦੀ, ਈਡੀ ਰੈਡੀ ਨਹੀਂ ਹੁੰਦੀ, ਉਨੀ ਦੇ ਕੋਰਟਾਂ ਬੇਲ ਨਹੀਂ ਦਿੰਦੀ ਹੈਗੀਆਂ, ਜਾਂ ਉਹਨਾਂ ਨੂੰ ਇੱਕ ਸੈਕਸ਼ਨ ਸਪੈਸੀਫਿਕ ਹੈਗਾ 25 ਜਿਹੜਾ ਮੇਰਾ ਇਸ ਟਾਈਮ ਯਾਦ ਨਹੀਂ, ਉੱਥੇ ਮੈਰਿਟ 'ਤੇ ਡਿਸਾਈਡ ਕਰਨਾ ਪਊਗਾ ਕੋਰਟ ਨੂੰ ਵੀ ਆਹ ਤੁਹਾਡੇ ਸਪੈਸੀਫਿਕ ਇਸ਼ੂ ਅਸੀਂ ਮੈਰਿਟ 'ਤੇ ਡਿਸਾਈਡ ਕਰਦੇ ਹਾਂ, ਪ੍ਰੋਡਿਊਸ ਕਰੋ ਆਰਗੂਮੈਂਟ, ਉੱਥੇ ਨਹੀਂ ਕਰਦੇ, ਉਹ ਇਨੀਸ਼ੀਅਲ ਟਾਈਮ ਦਿੰਦੇ ਆ, ਪਰ ਕਿਉਂਕਿ ਹੁਣ ਟਾਈਮ ਫੈਕਟਰ ਸੀ 17 ਮਹੀਨੇ ਹੋਣ ਤੋਂ, ਟ੍ਰਾਇਲ ਦੇ ਅਜੇ ਚਾਂਸਸ ਨਹੀਂ ਕਿ ਇੰਨੀ ਜਲਦੀ ਕੰਕਲੂਡ ਹੋ ਜਾਏਗਾ, ਇਸ ਗਰਾਊਂਡ 'ਤੇ ਉਹਨਾਂ ਨੇ ਬੇਲ ਦਿੱਤੀ। ਸੋ ਇੱਥੇ ਤੱਕ ਤਾਂ ਕਲੀਅਰ ਹੈ। ਹਾਂ ਠੀਕ ਹੈ, ਇਹਦੇ ਬੇਸ 'ਤੇ ਹੁਣ ਕੇਜਰੀਵਾਲ ਨੂੰ ਮਿਲਣੀ ਨੇ ਬਾਅਦ ਦੀ, ਦੈਟ ਦਾ ਸੈਪਰੇਟ ਇਸ਼ੂ। ਹੁਣ ਕਹਿੰਦੇ ਲੋਅਰ ਕੋਰਟਾਂ ਨੇ ਨਹੀਂ ਦਿੱਤੀ, ਲੋਅਰ ਕੋਰਟ ਨੇ ਤਾਂ ਕੇਜਰੀਵਾਲ ਨੂੰ ਵੀ ਪਹਿਲਾਂ ਦੇਤੀ, ਹਾਈ ਕੋਰਟ ਨੇ ਬਿਨਾਂ ਆਰਡਰ ਦੇਖਿਆ ਹੀ ਉਹਨੂੰ ਕੈਂਸਲ ਕਰ ਦਿੱਤੀ। ਉੱਥੇ ਆਪਾਂ ਕਹਿੰਦੇ ਜਿਹੜੀ ਹੇਰਾ ਫੇਰੀ ਕਹਿੰਦੇ ਹਾਂ ਕਿ ਕਿਸੇ ਨੂੰ ਫੇਵਰ ਕਰਨ ਵਾਸਤੇ ਈਡੀ ਨੂੰ ਜਾਂ ਗੌਰਮੈਂਟ ਨੂੰ ਕਰਨੀ, ਉੱਥੇ ਕੋਰਟਾਂ ਦਾ ਰੋਲ ਹੈਗਾ, ਦੇ ਆਰ ਡੂਇੰਗ ਇਟ, ਅਦਰਵਾਈਜ਼ ਲੋਅਰ ਕੋਰਟ ਨੇ ਤਾਂ ਬੇਲ ਦਿੱਤੀ ਸੀ ਨਾ, ਇਹ ਨਹੀਂ ਆਪਾਂ ਕਹਿੰਦੇ ਸੁਪਰੀਮ ਕੋਰਟ 'ਤੇ ਜਾਣੀ ਹੈਗੀ ਹੈ। ਇੱਕ ਗੁਪਤਾ ਜੀ ਨੇ ਕਹਿੰਦੇ ਵੀ ਚਲੋ ਠੀਕ ਹੈ, ਇੱਕ ਪਾਰਟੀ ਨੇ ਅਸੀਂ ਫੇਵਰ ਕਰਨੀ, ਪ੍ਰੇਰ ਕਰਨੀ, ਦੈਟ ਸੈਪਰੇਟ, ਕਿ ਇਹ ਲੜਦੇ ਆ ਦਿੱਲੀ ਦੇ ਵਿੱਚ, ਉਹ ਨਹੀਂ ਕਰ ਸਕਦੇ, ਕਾਂਗਰਸ ਪੰਜਾਬ 'ਚ ਉਹ ਨਹੀਂ ਲੜ ਸਕਦੇ, ਸਰ ਪੰਜਾਬ ਦੇ ਵਿੱਚ ਵੀ ਕਾਂਗਰਸ ਲੜੀ ਹੈ, ਉਹਨਾਂ ਨੇ ਜੇ 7 ਸੀਟਾਂ ਜਿੱਤੀਆਂ, ਇਹਨਾਂ ਨੂੰ 3 ਜਿੱਤੀਆਂ, ਇਹਨੇ ਮੈਜੋਰਟੀ, ਇੱਕ ਸੂਬੀ ਦੇ ਵਿੱਚ ਤੁਸੀਂ ਸਟੇਟ ਗੌਰਮੈਂਟ 'ਚ ਦੇਖੋ ਪਾਵਰ ਆ ਵੀ ਲੈਫਟੀਨੈਂਟ ਗਵਰਨਰ ਕੋਲ ਨੇ, ਦਿੱਲੀ ਮੀਨਸ ਦਿੱਲੀ ਉਹ ਸੂਬੀ ਨਹੀਂ ਹੈਗੀ, ਦਿੱਲੀ ਮੈਟਰ ਕਰਦੀ, ਪਾਰਲੀਮੈਂਟ ਜਿਹੜੀ ਰੂਲ ਕਰਦੀ ਹੈ, ਕੰਟੀਨਿਊ ਰੂਲ ਕਰਦੀ ਹੈ, ਉੱਥੇ ਪੋਜੀਸ਼ਨ ਕੀ ਹੈ, ਆਪ ਕਿੱਥੇ ਲੜਦੀ, ਕਿੰਨੀ ਲੜਨ ਜੋਗੀ ਹੈ, ਦਿੱਲੀ 'ਚ 0 ਤੇ ਪੰਜਾਬ 'ਚ 3, ਕੀ ਪੰਜਾਬ 'ਚ ਕਾਂਗਰਸ ਨੇ ਨਹੀਂ ਲੀਡ ਕੀਤਾ, ਕਾਂਗਰਸ ਨੇ ਹਰਾਇਆ ਨਹੀਂ, ਡਿਫੀਟ ਨਹੀਂ ਦਿੱਤੀ, ਕੀ ਸੈਂਟਰ ਦੇ ਵਿੱਚ ਪੰਜਾਬ ਕਾਂਗਰਸ ਨੇ ਨਹੀਂ ਲੜਾਈ ਦਿੱਤੀ। ਸੋ ਆਪਾਂ ਐਵੇਂ ਬਿਨਾਂ ਮਤਲਬ ਤੋਂ ਇੱਕ ਪਾਸੇ ਪ੍ਰੋਜੈਕਟ ਕਰਨਾ, ਦੈਟਸ ਸੈਪਰੇਟ, ਪਰ ਲੌਜੀਕਲੀ ਹੋਣਾ ਚਾਹੀਦਾ, ਆਈ ਡੋਂਟ ਐਗਰੀ ਵਿਦ ਦੈਟ। ਸੋ ਇਹ ਚੀਜ਼ਾਂ ਨੇ ਜਿਹਦੇ ਬੇਸ 'ਤੇ ਆਪਾਂ ਨੂੰ ਕਰਨਾ ਚਾਹੀਦਾ, ਅਦਰਵਾਈਜ਼ ਹਾਂ ਇਸ ਬੇਲ ਦੇ ਵਿੱਚ ਹੈਗਾ ਠੀਕ ਹੈ, ਪਰ ਗੱਲ ਉੱਥੇ ਹੁੰਦੀ ਹੈ ਜਿਵੇਂ ਮੈਂ ਆਪਾਂ ਇਨਫੋਰਮਲ ਗੱਲਾਂ 'ਚ ਵੀ ਕਰਦੇ ਸੀ, ਆਪਾਂ ਗੱਲਾਂ ਕਰਦੇ ਸੀਗੇ ਕਿ ਦੂਜੇ ਦੇ ਘਰ 'ਚ ਅੱਗ ਲੱਗੀ ਤਾਂ ਬਸੰਤ ਦਿਸਦੀ ਹੈ, ਅਤੇ ਆਪਣੇ ਘਰ 'ਚ ਅੱਗ ਲੱਗੀ ਤਾਂ ਫਿਰ ਆਪਾਂ ਨੂੰ ਜਿੱਦਾਂ ਅਹਿਸਾਸ ਹੁੰਦਾ ਅੱਗ ਹੈ। ਅਤੇ ਜਦੋਂ ਆਪਾਂ ਇਹੀ ਆਪਾਂ ਜਦੋਂ ਦੂਜੀਆਂ ਪਾਰਟੀਆਂ ਨੂੰ ਕਰਦੇ ਹਾਂ, ਇਹ ਬਿਨਾਂ ਮਤਲਬ ਤੋਂ ਅੰਦਰ ਸੁੱਟ ਦਿੰਦੇ ਹਾਂ ਅਤੇ ਬਾਅਦ 'ਚ ਦੂਜੇ ਕੇਸਾਂ ਜਾਂ ਵੀ ਤੁੰਨੀ ਜਾਂਦੇ ਹਾਂ, ਉਦੋਂ ਸਾਨੂੰ ਠੀਕ ਲੱਗਦਾ, ਪਰ ਜਦੋਂ ਅਸੀਂ ਫਸ ਜਾਂਦੇ ਫਿਰ ਅਸੀਂ ਕਹਿੰਦੇ ਸਾਸੇ ਬੇਕਸੂਰ ਆ, ਸਾਨੂੰ ਨਜਾਇਜ਼ ਰੱਖਿਆ, ਠੀਕ ਆ ਤੁਹਾਨੂੰ ਨਜਾਇਜ਼ ਨਹੀਂ ਰੱਖਿਆ, ਗਲਤ ਤਰੀਕੇ ਨਾਲ ਅਸੀਂ ਰੱਖਿਆ, ਕੇਸ ਤਾਂ ਬਣਦਾ 'ਚ ਕੋਈ ਸ਼ੱਕ ਨਹੀਂ, ਪਰ ਕਿਉਂਕਿ ਟਾਈਮ ਜ਼ਿਆਦਾ ਚੱਲ ਰਿਹਾ ਇਸ ਕਰਕੇ ਤੁਹਾਨੂੰ ਬੇਲ ਮਿਲਣੀ ਚਾਹੀਦੀ ਸੀ, ਰਾਈਟ ਹੈ, ਇੱਥੇ ਸੁਪਰੀਮ ਕੋਰਟ ਨੇ ਕੀਤਾ, ਬਿਲਕੁਲ ਠੀਕ ਕੀਤਾ ਹੈਗਾ, ਦੈਟ ਸ਼ੁੱਡ ਹੈਵ ਬੀਨ ਗ੍ਰਾਂਟਡ। ਥੈਂਕ ਯੂ ਸਰ।
ਚੀਮਾ ਸਾਹਿਬ, ਪਿਛੋਰਾ ਸਿੰਘ ਤੇ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਐਸਚਨ ਕਰਨਾ ਚਾਹੁੰਦਾ, ਜਿਹੜੇ ਕਾਮਨਵੈਲਥ ਕੰਟਰੀ ਆ, ਤੁਸੀਂ ਯੂਕੇ ਹੋਇਆ, ਕੈਨੇਡਾ ਹੋਇਆ ਜਾਂ ਦੂਸਰੇ ਜੋ ਵੀ ਆ, ਉੱਥੇ ਦੇ ਸਿਸਟਮ ਦੇ ਵਿੱਚ, ਉਹ ਤਾਂ ਠੀਕ ਆ ਜੀ, ਈਡੀ ਨੂੰ ਸਪੈਸ਼ਲ ਦੇ ਦਿੱਤੀਆਂ ਜੀ, ਇਹਦਾ ਮਤਲਬ ਆ ਤੁਸੀਂ ਚੱਕ ਕੇ ਜਿਹਨੂੰ ਮਰਜ਼ੀ ਉੱਧਰ ਕਰ ਦਿਓ, ਜਿਹਨੂੰ ਮਰਜ਼ੀ ਰੱਖ ਲਿਓ, 6 ਮਹੀਨੇ ਰੱਖ ਦਿਓ। ਮੇਰਾ ਮਤਲਬ ਇਹਨਾਂ ਕੰਟਰੀਆਂ 'ਚ ਵੀ ਤੁਹਾਡੇ, ਚਲੋ ਕੈਨੇਡਾ ਤੇ ਇੰਗਲੈਂਡ ਦੀ ਮੈਂ ਐਗਜ਼ਾਮਪਲ ਲੈਂਦਾ, ਅਮਰੀਕਾ ਵੀ ਛੋੜੋ, ਅਮਰੀਕਾ ਦਾ ਡਿਫਰੈਂਟ ਛੋੜੋ, ਹੋਰ ਸਿਸਟਮ ਹੋ ਸਕਦਾ ਥੋੜ੍ਹਾ ਜਿਹਾ। ਮੈਨੂੰ ਇਹ ਦੱਸੋ ਵੀ ਤੁਹਾਡੇ ਵੀ ਐਵੇਂ ਚੱਲਦਾ, ਸਾਰੇ ਕੰਟਰੀਆਂ ਜਿਹੜੀਆਂ 5-7 ਕੰਟਰੀਆਂ ਤੁਹਾਡੇ ਕਾਮਨਵੈਲਥ ਕੰਟਰੀ ਨੇ ਆਲੇ ਦੁਆਲੇ ਆ, ਬਈ ਉਹ ਕੋਈ ਗੱਲ ਨਹੀਂ, ਜਦੋਂ ਮਰਜ਼ੀ ਕਰ ਦਿਓ, ਕਿਸੇ ਨੂੰ 6 ਮਹੀਨੇ ਰੱਖ ਲਓ, 2 ਮਹੀਨੇ ਰੱਖ ਲਓ, 3 ਮਹੀਨੇ ਰੱਖ ਲਓ, 10, ਇਹ ਐਵੇਂ ਚੱਲਦਾ ਇਕੱਲਾ ਇੰਡੀਆ ਹੀ ਆ ਇਹ ਹੁਣ ਇਸ ਮਸਲੇ ਚ? ਸਰ ਜਿੱਥੇ ਦੀ ਇਹ ਪ੍ਰੋਬਲਮ ਆਪਾਂ ਤਾਂ ਹੀ ਡਿਸਕਸ ਕਰ ਰਹੇ ਹਾਂ ਵੀ ਇੰਡੀਆ 'ਚ ਹੀ ਆਪਾਂ ਨੂੰ ਜ਼ਿਆਦਾ, ਇੱਧਰ ਤਾਂ ਆਪਾਂ ਨੂੰ ਲੱਗਦਾ ਕਿ ਨਹੀਂ ਹੈਗਾ, ਅਸੀਂ ਕਹਿੰਦੇ ਹਾਂ ਨਹੀਂ ਹੈਗਾ, ਇੱਥੇ ਹੈਗੀ ਪ੍ਰੋਬਲਮ ਤਾਂ ਹੀ ਆਪਾਂ ਕਰ ਰਹੇ ਹਾਂ। ਕਿਸੇ ਨੂੰ ਤੁਸੀਂ ਯੂਆਪਾ ਨਹੀਂ ਦੇ ਵਿੱਚ ਚੱਕ ਤਾਂ ਕੇ ਸੁੱਟ ਦਿਓ, 1 ਮਿੰਟ ਗੁਪਤਾ ਜੀ, ਲੈਟ ਮੀ, ਯੂਆਪਾ 'ਚ ਸੁੱਟ ਦਿਓ ਚੱਕ ਕੇ, ਨੋ ਕੁਐਸਚਨ, ਨੋ ਆਰਗੂਮੈਂਟ, ਨਥਿੰਗ ਐਲਸ, ਉੱਥੇ ਕੀ ਕੋਈ ਆਰਗੂਮੈਂਟ ਨਹੀਂ, ਕੁਛ ਨਹੀਂ ਹੈ, ਚੱਕ ਕੇ ਕਿਸੇ ਨੂੰ ਤੁਸੀਂ ਐਨ ਐਸ ਜਾ ਕੇ ਸੁੱਟ ਦਿਓ, ਬਿਨਾਂ ਕੇਸਾਂ ਤੋਂ, ਬਿਨਾਂ ਮਤਲਬ ਤੋਂ ਜਾ ਕੇ ਸੁੱਟ ਦਿਓ, ਦੈਟ ਇਜ਼ ਪੋਸੀਬਲ, ਇਹ ਇੰਡੀਆ ਦੇ ਵਿੱਚ ਹੀ ਪੋਸੀਬਲ ਹੈ। ਜੇ ਉਹੀ ਮੈਂ ਕਿਹਾ ਸੀ ਨਾ, ਦੂਜੇ ਦੇ ਘਰ ਅੱਗ ਲੱਗੀ ਤਾਂ ਬਸੰਤਰ ਸਾਡੇ ਘਰ ਅੱਗੇ ਅੱਗ ਹੈ, ਅਸੀਂ ਕਿਸੇ ਨੂੰ ਐਨ ਐਸ ਏ ਚੱਕ ਕੇ ਸੁੱਟ ਦਈਏ ਬਿਨਾਂ ਮਤਲਬ ਤੋਂ, ਪੋਲੀਟੀਕਲੀ ਜਾਂ ਵਟ ਐਵਰ ਰੀਜ਼ਨ, ਤੇ ਜੇ ਦੂਜਾ ਸਾਡੇ ਤੇ ਕਰਦਾ ਫਿਰ ਅਸੀਂ ਚੀਕਾਂ ਮਾਰ ਲੈਂਦੇ ਹਾਂ। ਸਮੱਸਿਆ ਇੱਥੇ ਹੈ ਸਿਸਟਮ, ਮੈਂ ਨਹੀਂ ਕਹਿੰਦਾ ਉਹ ਗਲਤ ਨੇ, ਗਲਤ ਸਾਰੇ ਹਮਾਮ 'ਚ ਸਾਰੇ ਨੰਗੇ ਆ, ਪਰ ਰੌਲਾ ਹੋਇਆ ਕਿ ਸਾਨੂੰ ਤਕਲੀਫ ਉਦੋਂ ਹੁੰਦੀ ਹੈ ਜਦੋਂ ਸਾਡੇ ਵੱਜਦੀ ਹੈ, ਜਦੋਂ ਅਸੀਂ ਮਾਰਦੇ ਹਾਂ ਦੈਨ ਵੀ ਇੰਜੋਏ ਇਟ, ਨਹੀਂ, ਆਹ ਮੇਰਾ ਫਰਕ ਕੁਐਸਚਨ, ਮੈਨੂੰ ਉਹ ਆਂਸਰ ਦੇ ਦਿਓ ਵੀ ਇੰਡੀਆ 'ਚ ਟੋਟਲੀ ਇਹ ਡਿਫਰੈਂਟ ਹੀ ਹੋ ਰਿਹਾ ਨਾ, ਬਿਲਕੁਲ ਹੀ ਥੋੜੇ ਕਾਮਨਵੈਲਥ ਬਿਲਕੁਲ। ਕੰਟਰੀਆਂ ਨਾਲ। ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ, ਉਹ ਓਕੇ, ਤਾਂ ਥੈਂਕ ਐਗਰੀ ਯੂ, ਕਰ ਗਿਆ ਕਿ ਇੰਡੀਆ ਦੇ ਵਿੱਚ ਬਾਕੀ ਕੰਟਰੀ 'ਚ ਨਹੀਂ, ਆਈ ਐਗਰੀ। ਓਕੇ, ਨਹੀਂ ਇਹ ਪਿਛੋਰਾ ਚ ਸਿੰਘ ਜੀ, ਮੈਂ ਗੈਰ ਜੀ ਐਡ ਕਰੂੰਗਾ ਕਿ ਜਿਹੜੀ ਇੰਡੀਆ ਦੀ ਡੈਮੋਕ੍ਰੇਸੀ ਹੈ ਨਾ, ਉਹ ਬੜੀ ਫਰਜਾਈਲ ਹੈ। ਇਹਦੇ ਵਿੱਚ ਅਜੇ ਉਨੀ ਸਟਰੈਂਥ ਮੇਰੇ ਹਿਸਾਬ ਨਾਲ ਨਹੀਂ ਹੈ। ਹੁਣ ਤੁਸੀਂ, ਮੈਂ ਭੁੱਲ ਗਿਆ, ਬੰਗਲਾਦੇਸ਼ ਵਾਲਾ ਵੀ ਰੱਖਣਾ ਸੀ, ਉਹ ਨੈਕਸਟ ਟੋਪਿਕ ਹੈ। ਜਿਹੜੀ ਪ੍ਰਾਈਮ ਮਿਨਿਸਟਰ ਹੋਇਆ ਉਹ ਐਕਚੁਅਲੀ ਦੈਟ ਵਾਜ਼ ਅ ਟੋਪਿਕ ਸੈਕਿੰਡ। ਸੈਕਿੰਡਲੀ ਇਹ ਹੈ, ਦੇਖੋ ਇਹਨਾਂ ਕੰਟਰੀਆਂ 'ਚ ਨਾ ਇੰਡੀਆ 'ਚ ਫਰਜਾਈਲ ਡੈਮੋਕ੍ਰੇਸੀ ਕਿਉਂ ਹੈ? ਕਿਉਂਕਿ ਇੰਡੀਆ ਡੀਪ, ਮੈਂ ਸਮਝਦਾ ਅਜੇ ਵੀ ਕਿ ਡੀਪ ਪੋਲੀਟੀਕਲ ਐਂਡ ਫਾਈਨੈਂਸ਼ੀਅਲ, ਔਰ ਜਦ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਵਧਣਾ ਹੈ ਤੇ ਡੈਮੋਕ੍ਰੇਸੀ ਨੇ ਜਾਂ ਤਾਂ ਸੈਂਟਰਲਾਈਜ਼ਡ ਹੋਣਾ, ਔਰ ਜਾਂ ਫਿਰ ਉਹ ਸੈਂਟਰਲਾਈਜੇਸ਼ਨ ਕੀ ਹੋਏਗਾ ਕਿ ਡੈਮੋਕ੍ਰੇਸੀ ਡੇਂਜਰ 'ਚ ਹੋ। ਜਦ ਡੈਮੋਕ੍ਰੇਸੀ ਡੇਂਜਰ ਹੁੰਦੀ ਹੈ, ਅਥੋਰਟੇਰੀ ਨਹੀਂ ਬਚ, ਸਟੇਟ ਪਾਵਰ ਬਦਲੀ ਹੈ। ਆਪਾਂ ਟੋਟਲ ਪਰਸਪੈਕਟਿਵ ਗੱਲ ਕਰ ਰਹੇ ਹਾਂ, ਰੈਲੇਟਿਵ, ਚਾਹੇ ਪੰਜਾਬ ਹੈ, ਚਾਹੇ ਦਿੱਲੀ ਹੈ, ਚਾਹੇ ਬੰਗਾਲ ਹੈ। ਸੋ ਇੰਡੀਆ ਦੇ ਅੰਦਰ ਜਿਹੜਾ ਜਿਹੜੀ ਟੈਂਡੈਂਸੀ ਹੈ ਨਾ ਸੈਂਟਰਲਾਈਜੇਸ਼ਨ ਦੀ, ਮੋਹ ਇਹ ਇੰਦਰਾ ਗਾਂਧੀ ਤੋਂ ਸ਼ੁਰੂ ਹੋ ਗਈ ਸੀ, ਇਹ ਕਾਂਗਰਸ ਦੇ ਪਾਵਰ ਤੋਂ ਸ਼ੁਰੂ ਹੋਈ। ਕਿਉਂਕਿ ਜਦ ਐਮਰਜੈਂਸੀ ਲਗਾਈ ਗਈ ਔਰ ਜੈਪ੍ਰਕਾਸ਼ ਮੂਵਮੈਂਟ ਹੋਈ, ਉਹ ਸਟਾਰਟ ਸੀ ਇੰਡੀਆ ਦਾ। ਉਹਦੇ ਵਿੱਚ ਕਾਂਗਰਸ ਮੁੱਖ ਧਾਰਾ ਸੀਗੀ ਕਰਨ ਵਾਲੀ, ਜਿਹਦੇ ਵਿੱਚ ਐਮਰਜੈਂਸੀ ਲਗਾਈ ਗਈ, ਔਰ ਉਸ ਤੋਂ ਬਿਨਾਂ ਵੀ ਉਹ ਫਿਰ ਅੱਗੇ ਫਿਰ ਅੱਗੇ ਪ੍ਰੋਲੋਂਗ ਚੀਜ਼ਾਂ ਹੁੰਦੀਆਂ ਹੈ। ਉਹਦਾ ਫੈਕਟ ਅੱਜ ਵੀ ਹੈ, ਸਾਰਾ ਸਟੇਟ ਆਪਰੇਟਰ ਜਿਹੜਾ ਹੈ ਨਾ ਉਹ ਸੈਂਟਰਲਾਈਜ਼ ਕਰਨਾ ਚਾਹੁੰਦਾ ਹੈ, ਕਿਉਂਕਿ ਇੰਡੀਆ 'ਚ ਮੂਵਮੈਂਟ ਨੇ ਉੱਠਣਾ ਹੈ। ਕਿਸਾਨ ਕਿਉਂਕਿ ਯੂਨਾਈਟਿਡ ਸੀ, ਉਹ ਬਚ ਗਏ। ਜੇ ਉਹ ਇਕੱਲੇ ਹੁੰਦੇ, ਉਹਨਾਂ ਦੀ ਸਟਰੈਂਥ ਨਹੀਂ ਨਾ ਹੋ ਜਾਂਦੀ, ਤੇ ਉਹ ਸਿਆਪਾ ਪੈ ਗਿਆ ਸੀ। ਸੋ ਇੰਡੀਅਨ ਜਿਹੜੀ ਸਟੇਟ ਹੈ, ਇਹਦੇ ਵਿੱਚ ਇਦਾਂ ਦੀਆਂ ਫੀਨੋਮੀਨਾ ਫਾਸਟ ਆਉਣੀਆਂ ਹੈ। ਇਸ ਕਰਕੇ ਨਵਾਂ ਕ੍ਰਿਮੀਨਲ ਐਕਟ ਚੀਮਾ ਸਾਹਿਬ ਜਿਹੜਾ ਆਇਆ ਹੈ, ਉਹਦੇ ਵਿੱਚ SHO ਪਹਿਲਾਂ ਹੁਣ 24 ਘੰਟੇ ਬੰਦੇ ਨੂੰ ਅਰੈਸਟ ਕਰਦੇ ਨੇ, ਉਹਨੂੰ SHO ਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ ਹੈ। ਜਿਹੜਾ ਨਵਾਂ ਕ੍ਰਿਮੀਨਲ ਐਕਟ ਹੈ, ਇਹ ਆਪਾਂ ਨੂੰ ਪੜ੍ਹਨਾ ਚਾਹੀਦਾ, ਨੰਬਰ 1। ਨੰਬਰ 2, ਜਿਹੜੀ ਚੀਮਾ ਸਾਹਿਬ ਨੇ ਗੱਲ ਕਹੀ ਕਿ 17 ਮਹੀਨੇ ਕਿਸੇ ਵੀ ਸਟੇਟ ਗੌਰਮੈਂਟ ਨੇ ਕਿਸੇ ਬੰਦੇ ਨੂੰ ਅੰਦਰ ਨਹੀਂ ਰੱਖਿਆ, ਚਾਹੇ ਪੰਜਾਬ ਸੀ, ਚਾਹੇ ਆਪਾਂ ਪੰਜਾਬ ਦੀ, ਪਰਟੀਕੁਲਰਲੀ ਪੰਜਾਬ ਦੀ ਗੱਲ ਕਰਾਂਗੇ ਨਾ, ਹਰਿਆਣੇ 'ਚ ਚਲੋ ਇੱਦਾਂ ਦੀ ਇਵੈਂਟ ਨਹੀਂ, ਪਰ ਦਿੱਲੀ ਦੇ ਅੰਦਰ 17 ਮਹੀਨੇ ਰੱਖਣਾ। ਔਰ ਦੂਜੀ ਗੱਲ ਹੈ, ਚੀਮਾ ਸਾਹਿਬ ਨੇ ਗੱਲ ਕਹੀ
ਕਿ ਦੇਖੋ ਜੀ ਉਹ ਕੈਬਨਿਟ ਦਾ ਫੈਸਲਾ ਨਹੀਂ, ਤਾਂ ਕ੍ਰਿਮੀਨਲ ਜਿਹੜਾ ਪਾਰਟ ਹੈ ਉਹ ਤਾਂ ਹੁਣ ਟ੍ਰਾਇਲ ਕੋਰਟ ਡਿਸਾਈਡ ਕਰੇ ਨਾ। ਸੁਪਰੀਮ ਕੋਰਟ ਨੇ ਤਾਂ ਬਰੋਡਰ ਕਹਿਤਾ ਭਾਈ ਜੇ ਕੈਬਨਿਟ ਦਾ ਡਿਸੀਜਨ ਹੈ ਫਿਰ ਤੁਸੀਂ ਕ੍ਰਿਮੀਨਲਿਟੀ ਨਹੀਂ ਕਰ ਸਕਦੇ, ਹੁਣ ਟ੍ਰਾਇਲ ਕੋਰਟ ਇਹ ਡਿਸਾਈਡ ਕਰੇਗੀ। ਔਰ ਦੇਖੋ ਇਹ ਦੂਜੀ ਗੱਲ ਇੰਪੋਰਟੈਂਟ ਹੈ ਕਿ ਜਿਹੜੀ ਟ੍ਰਾਇਲ ਕੋਰਟ ਹੈ ਇਹ ਵੀ ਟ੍ਰਾਇਲ ਕੋਰਟ ਨੇ ਇੱਕ ਮਿਸਟੇਕ ਕੀਤੀ ਉੱਥੇ, ਉਹ ਜਿਹੜੀ ਜਿਹੜੀ ਪਹਿਲਾਂ ਬੇਲ ਮਿਲੀ ਉਹਨੇ ਕੀ ਕਿਹਾ ਸੀ, ਮੈਂ ਪੜ੍ਹਿਆ ਹੀ ਨਹੀਂ ਕੇਸ, ਉੱਥੇ ਉਹ ਫਸੀ ਹੈ। ਜੇ ਉਹ ਜਿਹੜੀ ਜਿਹੜੀ ਹਾਈ ਕੋਰਟ ਨੇ ਟ੍ਰਾਇਲ ਕੋਰਟ ਦੀ ਰਿਜੈਕਟ ਕੀਤੀ ਸੀ ਉਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਆਈ ਡਿਡ ਨੋ ਰੀਡ ਦੀ, ਉਸ ਪੁਆਇੰਟ ਤੇ ਉਹਨਾਂ ਨੇ ਰਿਜੈਕਟ ਕੀਤੀ ਟ੍ਰਾਇਲ ਕੋਰਟ ਦੀ, ਜਿਹੜੀ ਹਾਈ ਕੋਰਟ ਨੇ ਕੀਤਾ ਸੀ ਬਈ ਇਹਦੀ ਰਿਜੈਕਟ ਹੈ ਕਿਉਂਕਿ ਤੂੰ ਪੜ੍ਹੀ ਨਹੀਂ। ਤੋ ਇਸ ਕਰਕੇ ਉਹ ਪੁਆਇੰਟ ਤੇ ਟ੍ਰਾਇਲ ਕੋਰਟ ਨੇ ਇਹ ਨਹੀਂ ਉੱਥੇ ਕਿਹਾ ਸੀ ਕਿ 17 ਮਹੀਨੇ ਆ ਬਹੁਤ ਲੰਬੀ ਡਿਲੇ ਹੋ ਗਈ ਹੈ, ਉਹਨੇ ਨਹੀਂ ਕਿਹਾ। ਇਹ ਫਸਟ ਟਾਈਮ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਤੁਸੀਂ ਜਿਹੜਾ ਨਾ ਇੰਨੀ ਦੇਰ ਲਗਾਓਗੇ ਟ੍ਰਾਇਲ। ਸੁਪਰੀਮ ਕੋਰਟ ਨੇ ਨਵੀਂ ਚੀਜ਼ ਕੇਸ ਚ ਸਟੈਂਕਨ ਚਲੋ ਉਹ ਕੀਤੀ। ਇੱਕ ਮਾਡਲ ਹੋ ਜਾਏਗਾ ਨਾ। ਹਾਂ ਤੁਸੀਂ ਪ੍ਰਸ਼ਾਦ ਸਿੰਘ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ ਚੀਮਾ ਸਾਹਿਬ ਹੱਥ ਹਾਂਜੀ, ਖੜਾ ਨਹੀਂ ਕਰਦੇ ਆ। ਮੈਂ ਕਹਿਣਾ ਚਾਹੁੰਦਾ ਹਾਂ ਕਿ ਗੁਪਤਾ ਜੀ ਨੇ ਗੱਲਾਂ ਦੋ ਤਿੰਨ ਜਿਹੜੀਆਂ ਬੜੀਆਂ ਕਮਾਲ ਦੀਆਂ ਛੇੜੀਆਂ, ਫਿਰ ਉਹ ਜਿਸ ਤਰ੍ਹਾਂ ਉਹ ਕਹਿੰਦਾ ਨਾ ਨਾ ਵੀ ਉਹਨੂੰ ਅੱਗੇ ਤੱਕ ਨਹੀਂ ਲੈ ਕੇ ਜਾਂਦੇ, ਫਿਰ ਹੋਰ ਕਿਸੇ ਪਾਸੇ ਚਲੇ ਜਾਂਦੇ ਆ। ਕੇਜਰੀਵਾਲ ਦਿੱਲੀ ਬੇਸ਼ੱਕ ਸੂਬਾ ਵੀ ਨਹੀਂ, ਚੀਮਾ ਸਾਹਿਬ ਨੇ ਸੂਬੀ ਆਖਿਆ, ਉਹਨੂੰ ਸੂਬੀ ਸੀ ਕੇਜਰੀਵਾਲ। ਮੇ ਬੀ ਏ ਲਿਟਲ ਮੈਨ, ਇਹ ਕਹਿੰਦੇ ਆ ਵੀ ਉਹ ਕਾਂਗਰਸ ਏਡੀ ਵੱਡੀ ਆ ਤੇ ਉਹ ਕਾਂਗਰਸ ਤੋਂ ਇਸ ਸਰਕਾਰ ਨੂੰ ਖਤਰਾ ਕਿ ਉਹ ਨਿੱਕੀ ਜਿਹੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਵੀ ਨਹੀਂ ਤੇ ਸੂਬੀ ਦਾ ਉਹ ਚੀਫ ਮਿਨਿਸਟਰ ਆ, ਉਹਦੇ ਤੋਂ ਖਤਰਾ। ਕਾਂਗਰਸ ਜਿਹੜੀ ਆ ਉਹ ਅੱਜ ਉੱਠਣ ਲੱਗੀ ਆ, ਜੇ 7 ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਨੇ ਤੇ ਉਹ ਅੱਜ ਜਿੱਤੀਆਂ। ਕੇਜਰੀਵਾਲ 10 ਸਾਲ ਪਹਿਲਾਂ ਜਦੋਂ ਜਿੱਤਿਆ ਸੀ ਨਾ ਤੇ ਦਿੱਲੀ ਨੂੰ ਉਹਨੇ ਉਹ ਟਾਈਗਰ ਦੇ ਜਾਵਸ ਦੇ ਵਿੱਚੋਂ ਕੱਢ ਲਿਆ ਸੀ, ਤੇ ਇਟ ਸ਼ੌਕ ਦਾ ਹੋਲ ਵਰਲਡ, ਨੋਟ ਯੈਸ ਓਨਲੀ ਦਿੱਲੀ ਐਂਡ ਦਾ ਸੈਂਟਰਲ ਗਵਰਨਮੈਂਟ। ਉਹਨਾਂ ਦੇ ਹੱਥਾਂ ਦੇ ਥੱਲੇ ਜਦੋਂ ਕੱਢ ਲਿਆ ਸੀ ਨਾ ਕੇਜਰੀਵਾਲ ਨੇ, ਦੈਨ ਹੀ ਬਿਕੇਮ ਦਾ ਟਾਰਗੇਟ, ਹੀ ਬਿਕੇਮ ਦਾ ਮੋਸਟ ਪਾਵਰਫੁਲ ਯੈਸ ਪਰਸਨ ਇਨ ਇੰਡੀਆ, ਦੈਟ ਇਜ਼ ਵਾਈ ਹੀ ਇਜ਼ ਟਾਰਗੇਟਿਡ। ਹੀ ਹੈਜ਼ ਦੀ ਪੋਟੈਂਸ਼ੀਅਲ, ਹੀ ਮੇ ਨਾਟ ਹੈਵ ਦਾ ਪਾਵਰ ਐਟ ਦਾ ਮੋਮੈਂਟ, ਬਟ ਹੀ ਹੈਜ਼ ਦਾ ਪੋਟੈਂਸ਼ੀਅਲ, ਤੇ ਉਹ ਦੈਟ ਇਜ਼ ਦਾ ਰੀਜ਼ਨ ਪੀ ਦੇ ਆਰ ਆਫਟਰ ਦੀ ਆਮ ਆਦਮੀ ਪਾਰਟੀ, ਐਂਡ ਦੈਟ ਇਜ਼ ਵਾਟ ਹੈਜ਼ ਹੈਪਨ, ਐਂਡ ਇਟ ਮੇ ਹੈਪਨ ਈਵਨ ਮੋਰ। ਪਰ ਜਿਹੜੀ ਗੁਪਤਾ ਸਾਹਿਬ ਨੇ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਕਿ ਦਿੱਲੀ ਤਾਂ ਮਤਲਬ ਸੂਬਾ ਵੀ ਨਹੀਂ ਨਾ, ਤੇ ਉਹਨਾਂ ਨੂੰ ਘੁੱਟ ਲਈ ਇੱਥੇ ਆ ਕੇ ਬੰਗਾਲ ਨੂੰ ਕਰਕੇ ਵਿਖਾਉਣ ਕਾ। ਯੈਸ ਵੈਰੀ ਲੋ ਮੈਂ ਚੈਲੰਜ ਕਰਦਾ ਗੁਪਤਾ ਜੀ ਨੂੰ ਕਿ ਜੇ ਉਹ ਐਤਕੀ ਵੀ ਉਸੇ ਤਰ੍ਹਾਂ 400 ਸੀਟਾਂ ਦੇ ਪਾਰ ਜਿੱਤ ਜਾਂਦੇ ਨਾ, ਤੇ ਫਿਰ ਉਹਨਾਂ ਬੰਗਾਲ ਨੂੰ ਵੀ ਦੱਬਣ ਪੈਣਾ ਸੀ। ਉਹ ਦੱਬ ਸਕਦੇ ਭਾਵੇਂ ਨਾ ਦੱਬਦੇ, ਪਰ ਬੰਗਾਲ ਨੂੰ ਕੋਸ਼ਿਸ਼ ਉਹਨੂੰ ਉਸੇ ਤਰ੍ਹਾਂ, ਹੁਣ ਇਹਨਾਂ ਨੇ ਦਿੱਲੀ ਨੂੰ ਵੀ ਕੋਸ਼ਿਸ਼ ਦੱਬਣ ਦੀ ਕੋਸ਼ਿਸ਼ ਕੀਤੀ ਪਰ ਦੱਬ ਤਾਂ ਨਹੀਂ ਸਕੇ। ਦਿੱਲੀ ਦੱਬੀ ਤਾਂ ਨਹੀਂ, ਜਿੰਨੇ ਬੰਦੇ ਅੰਦਰ ਨੇ ਉਹ ਸਾਰੇ ਬਾਹਰ ਆਉਣਗੇ, ਉਹ ਭਾਵੇਂ ਸੁਪਰੀਮ ਕੋਰਟ ਦੇ ਜ਼ਰੀਏ ਆਉਣ ਕਿਸ ਤਰ੍ਹਾਂ, ਔਰ ਦੇ ਵਿਲ ਫਾਈਟ ਅਗੇਨ। ਔਰ ਦਿੱਲੀ ਦੇ ਵਿੱਚ ਜਿਹੜਾ ਉਹ ਬੀਜੇਪੀ ਦੀ ਸਰਕਾਰ ਨਹੀਂ ਬਣੇਗੀ, ਉਹ ਆਮ ਆਦਮੀ ਪਾਰਟੀ ਚੱਲੇਗੀ, ਔਰ ਇਹਨੂੰ ਉਹ ਕਿੱਥੋਂ ਤੱਕ ਲੈ ਕੇ ਜਾਣਗੇ, ਇਟਸ ਅਪ ਟੂ ਦੈਮ। ਵੀ ਉਹਨਾਂ ਨੂੰ, ਉਹਨਾਂ ਗਰੀਬਾਂ ਨੂੰ ਅਪਰਚੁਨਿਟੀ ਕਿੰਨੀ ਦਿੱਤੀ ਜਾਂਦੀ ਹੈ, ਤੇ ਉਹਨਾਂ ਦੇ ਖੰਭ ਹੋਰ ਮਤਲਬ ਕੁਤਰਨ ਨੂੰ ਕਦੋਂ ਹਟਣਗੇ। ਜੇ ਕਰਨਗੇ ਤੇ ਆਈ ਥਿੰਕ ਦ ਟੀਮ ਇਜ਼ ਦਰ ਇਜ਼ ਅ ਗੁੱਡ ਟੀਮ, ਐਂਡ ਦਰ ਇਜ਼ ਅ ਗੁੱਡ ਇੰਟੈਂਸ਼ਨ, ਐਂਡ ਦੇ ਹੈਵ ਗੁੱਡ ਯੂ ਨੋ ਪੋਟੈਂਸ਼ੀਅਲ ਟੂ ਗੋ ਦੇਅਰ। ਸੋ ਆਈ ਥਿੰਕ ਇਹ ਜਿਹੜਾ ਨਾ, ਕਈ ਵਾਰੀ ਰੱਬ ਜਿਹੜਾ ਨਾ ਉਹ ਠੀਕ ਹੀ ਕੰਮ ਕਰਦਾ, ਤੇ ਉਹ ਇਸ ਵੇਲੇ ਜਿਹੜਾ ਨਾ ਸਿਚੁਏਸ਼ਨ ਹਿੰਦੁਸਤਾਨ ਦੀ ਜਿਹੜੀ ਆ, ਆਈ ਥਿੰਕ ਇਟ ਇਜ਼ ਇਨ ਦੇਅਰ ਫੇਵਰ, ਪ੍ਰੋਬੇਬਲੀ ਦੇਰ ਇਜ਼ ਆਰ ਬੈਟਰ ਡੇਜ਼ ਅਹੈਡ। ਗੱਲ ਪਹਿਲਾਂ ਸ਼ੁਰੂ ਹੋਈ ਸੀ ਕਿ ਵਾਈ ਕੇਜਰੀਵਾਲ ਐਂਡ ਨਾਟ ਰਾਹੁਲ, ਕਿ ਪੋਟੈਂਸ਼ੀਅਲ ਸਵਾਲ ਰਿਲੇਟਿਵ ਪੋਟੈਂਸ਼ੀਐਲਿਟੀ ਦਾ ਸੀ। ਜੇ 10 ਸਾਲ ਪਹਿਲਾਂ ਰਾਹੁਲ ਦੇ ਵਿੱਚ ਉਹ ਪੋਟੈਂਸ਼ੀਅਲ ਹੁੰਦਾ ਨਾ ਜਿੱਦਾਂ ਅੱਜ ਹੈਗਾ, ਤੇ ਫਿਰ ਰਾਹੁਲ ਅੰਦਰ ਹੁੰਦਾ,
ਭਾਵੇਂ ਉਹਦੇ ਕੰਸੀਕੁਐਂਸਿਸ ਕੁਛ ਵੀ ਕੁਝ ਵੀ ਬਾਹਰ ਹੁੰਦੇ, ਪਰ ਜਿੰਨੀ ਪਾਵਰ ਇਹਨਾਂ ਕੋਲ ਸੀ ਤੇ ਜਿੰਨੀ ਐਰੋਗੈਂਸ ਆ ਗਈ ਸੀ ਤੇ ਜਿੰਨੀ ਆਊਟ ਆਫ ਲਾਈਨ ਚਲਾ ਗਿਆ ਸੀ ਕੰਮ, ਦੇ ਕੁਡ ਹੈਵ ਡਨ ਹਿਮ ਆਲਸੋ ਇਸ ਵੇਲੇ। ਹੁਣ ਜੇ ਉਹਦਾ ਪੋਟੈਂਸ਼ੀਅਲ ਕੇਜਰੀਵਾਲ ਨਾਲੋਂ, ਨੋ ਡਾਊਟ ਇਸ ਵੇਲੇ ਰਾਹੁਲ ਦਾ ਪੋਟੈਂਸ਼ੀਅਲ ਜਿਹੜਾ ਆ ਉਹ ਕੇਜਰੀਵਾਲ ਨਾਲੋਂ ਬਹੁਤ ਵੱਡਾ ਹੋ ਗਿਆ, ਪਰ ਉਹ ਦੈਟ ਇਜ਼ ਆਫ ਏ ਵੈਰੀ ਰੀਸੈਂਟ ਫਿਨੋਮਨਾ। ਤੇ ਹੁਣ ਕਿਉਂ ਰਾਹੁਲ ਰੌਲਾ ਪਾ ਰਿਹਾ ਵੀ ਮੈਨੂੰ ਫੜਨ ਫਿਰਦੇ? 2 ਸਾਲ ਪਹਿਲਾਂ ਕਿਉਂ ਨੇ ਰਾਹੁਲ ਨੇ ਆਖਿਆ ਵੀ ਮੈਨੂੰ ਈਡੀ ਈਡੀ ਮੇਰੇ ਮਗਰ ਲੱਗੀ ਹੈ? ਦੇ ਆਰ ਲੁਕਿੰਗ ਫੋਰ ਦਾ ਪੋਟੈਂਸ਼ੀਅਲ, ਦੈਨ ਜਿੱਦਾਂ ਜਿਹਨੂੰ ਪੋਟੈਂਸ਼ੀਅਲ ਹੁੰਦਾ ਉਹਨੂੰ ਖਤਰਾ ਲੱਗ ਜਾਂਦਾ ਆਪਣੇ ਆਪ ਹੀ। ਹੁਣ ਜੇ ਕੋਈ ਗੱਲ ਹੁੰਦੀ ਆ ਤੇ ਹੁਣ ਕੇਜਰੀਵਾਲ ਨੂੰ ਨਹੀਂ ਸੀ ਉਹਨੇ ਫੜਨਾ, ਹੁਣ ਇਹਨੂੰ ਹੀ ਫੜਨਾ ਸੀ। ਸੋ ਸਵਾਲ ਇਹ ਆ ਕਿ ਅੱਜ ਦੇ ਆਪਾਂ ਟਾਈਮ ਜ਼ੋਨ ਨੂੰ ਮਿਕਸ ਨਾ ਨਾ ਕਰੀਏ। ਕਾਂਗਰਸ ਜਿਹੜੀ ਆ ਉਹ ਉਹਦਾ ਉਭਾਰ ਜਿਹੜਾ ਉਹ ਅੱਜ ਆ ਰਿਹਾ, ਇਟਸ ਏ ਵੈਰੀ ਰੀਸੈਂਟ। ਪਰ ਕੇਜਰੀਵਾਲ ਜਿਹੜਾ ਨਾ ਟਾਰਗੇਟ ਜਦੋਂ ਬਣਿਆ ਉਹ 10 ਸਾਲ ਪਹਿਲਾਂ ਦਾ ਬਣਿਆ, ਉਦੋਂ ਜਦੋਂ ਸਟਾਰਟ ਉਹਨੇ ਜਿਹੜਾ ਨਾ ਹੀ ਸ਼ੁੱਕ ਦਾ ਹੋਲ ਸਿਸਟਮ, ਦੈਟ ਇਜ਼ ਆਲ ਔਰ ਆਈ ਨੋ। ਇੱਕ ਇੱਕ ਮੈਂ ਪਸ਼ੋਰਾ ਜੀ ਦੀ ਗੱਲ, ਇੱਕ ਮਿੰਟ ਬਸ, ਪਸ਼ੋਰਾ ਜੀ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦ ਦਿੱਲੀ 'ਚ ਐਕਸਾਈਜ਼ ਪਾਲਿਸੀ ਬਣੀ ਹੈ, ਈਡੀ ਉਹਦੇ ਖਿਲਾਫ ਉਦੋਂ ਤੋਂ ਹੀ ਲੱਗ ਗਈ ਸੀ। ਈਡੀ ਨੇ ਜਿਹੜਾ ਸਾਰਾ ਕੇਸ ਬਣਾਇਆ ਦਾ ਡੇ ਉਹ ਟੋਲ ਰਹੇ ਸੀ ਕਿ ਤੂੰ ਸਮਝੋ ਕਾਂਗਰਸ ਨੇ ਕਰਪਸ਼ਨ ਨਹੀਂ ਕੀਤੀਆਂ, ਕਾਂਗਰਸ ਨੇ ਪਾਲਿਸੀਆਂ ਨਹੀਂ ਬਣਾਈਆਂ ਸਟੇਟਾਂ 'ਚ, ਕਾਂਗਰਸ ਨੇ ਪੈਸੇ ਨਹੀਂ ਖਾਏ, ਉਹ ਈਡੀ ਦਾ ਕੇਸ ਉਹਨਾਂ 'ਤੇ ਕਿਉਂ ਨਹੀਂ ਲੱਗਿਆ ਜੀ? ਇਹ ਪੰਜਾਬ 'ਚ ਸਾਰੇ ਐਕਸਾਈਜ਼ 'ਚ ਪੈਸੇ ਖਾਂਦੇ ਰਹੇ ਅਮਰਿੰਦਰ ਦੇ ਟਾਈਮ 'ਚ, ਪੌਂਟੀ ਚੱਡੇ ਹੋਰੀ ਕੀ ਸੀ? ਗੁਪਤਾ ਸਾਹਿਬ ਇਹ ਆ ਤਾਂ ਕੁਐਸਚਨ ਹੀ ਹੈਗਾ, ਕੋਈ ਨਾ ਕੋਈ ਛੋਟੀ ਮੋਟੀ ਗੱਲ ਹੁੰਦੀ ਐਵੇਂ ਤਾਂ ਨਹੀਂ ਹੁੰਦਾ। ਓਕੇ ਗੁਪਤਾ, ਚੀਮਾ ਸਾਹਿਬ ਪਹਿਲਾਂ ਮੈਂ ਇਹੀ ਕੁਐਸਚਨ ਹੈ ਰੌੜਾ ਹਾਂ ਗੁਪਤਾ ਜੀ, ਇਹ ਹੈ ਇਹ ਜਿਹੜੀ ਪਾਲਿਸੀ ਚੈਲੰਜ ਹੋਈ ਹੈ ਦੈਟ ਇਜ਼ ਨਾਟ ਅਪਰੂਵਡ ਬਾਈ ਦਾ ਕੈਬਨਿਟ। ਬਾਕੀ ਸਟੇਟਾਂ ਦੀਆਂ ਪਾਲਿਸੀਆਂ ਗਲਤ ਨੇ ਸਹੀ ਨੇ, ਉਹ ਕੈਬਨਿਟ ਦੀਆਂ ਅਪਰੂਵ ਦੇ ਕੈਨ ਨਾਟ ਚੈਲੰਜ ਇਟ, ਇਹ ਬਿਗ ਡਿਫਰੈਂਸ। ਨੋ ਵਾਈ ਨੋ ਯੂ ਆਰ, ਆਈ ਡੋ ਤੁਸੀਂ ਨਹੀਂ ਮੰਨਣਾ ਮੈਨੂੰ ਪਤਾ, ਮੈਂ ਤੁਹਾਨੂੰ ਪਹਿਲਾਂ ਕਹੀ ਜਾਂਦਾ ਕਿ ਕੈਬਨਿਟ ਨੇ ਜਿਹੜੀ ਪਾਸ ਕੀਤੀ ਉਹਦੇ ਵਿੱਚ ਚੇਂਜਸ ਜਿਹੜੀਆਂ ਕੀਤੀਆਂ ਦੋਸ ਆਰ ਨਾਟ ਅਪਰੂਵਡ ਬਾਈ ਦਾ ਕੈਬਨਿਟ, ਨਹੀਂ ਪਰ ਉਸੇ ਨੂੰ ਉਹਨਾਂ ਨੇ ਲੈ ਕੇ ਬਣਾਇਆ ਹੋਏਗਾ ਕੇਸ। ਠੀਕ ਹੈ, ਓਕੇ, ਇੱਥੇ ਤੁਹਾਡਾ ਖਤਮ ਹੋ ਜਾਂਦਾ। ਨਹੀਂ ਹੁਣ ਪਰ ਗੁਪਤਾ ਪਰ ਪਰ ਪੰਜਾਬ ਪੰਜਾਬ ਬਾਅਦ ਜਵਾਬ ਦੇ ਲਈ, ਬਾਅਦ ਜਵਾਬ ਦੇ ਲਈ ਪਿਸ਼ੌਰਾ ਸਿੰਘ ਜੀ ਨੇ ਵੀ ਕਿਹਾ ਵੀ ਇਹ ਜੀ ਉਹ ਵੱਡਾ ਟਾਰਗੇਟ ਸੀ, ਉਹ ਸੌਫਟ ਟਾਰਗੇਟ ਸੀਗਾ, 10 ਸਾਲ ਪਹਿਲਾਂ ਨਹੀਂ ਸੀ, ਹੁਣ ਉਹ ਰੈਲੇਵੈਂਟ ਹੋਇਆ। ਸਰ ਜੀ ਇਹ 10 ਸਾਲ ਪਹਿਲਾਂ ਥ੍ਰੈਟ ਸੀਗਾ ਕੇਜਰੀਵਾਲ ਬਣ ਗਿਆ, ਤੇ 10 ਸਾਲ ਕਿਉਂ ਲਾਤੇ ਅਰੈਸਟ ਕਰਨ ਵਾਸਤੇ ਉਹਨੂੰ? ਜੇ ਪਾਲਿਸੀ ਦਾ ਵੀ ਆ 2 ਸਾਲ ਪਹਿਲਾਂ ਦਾ ਪਾਲਿਸੀ ਲੀਕਰ ਪਾਲਿਸੀ ਹੈ, ਕਿਉਂ ਕਿਉਂ ਡਿਲੀ ਡਨ, ਕਿਉਂਕਿ ਜਿੱਥੇ ਜਿੱਥੇ ਉਹਨੂੰ ਯੂਜ਼ ਕਰਨਾ ਸੀ ਉਹ ਹੁੰਦਾ ਸੀ ਜਦੋਂ ਕਿਉਂਕਿ ਲੱਗਿਆ। ਦਸ ਸਾਲ ਗੁਪਤਾ ਪਿਛੋੜਾ ਦਸ ਸੀ, ਸਾਲ ਲੈਟ ਮੀ ਪਹਿਲਾਂ ਦੇ ਵਾਰ ਲੈਟ ਨਾਟ ਮੀ ਲੈਟ ਪਾਵਰਫੁਲ, ਲੈਟ ਦੇ ਵਾਈਲ ਦੇ ਵਾਰ ਨਾਟ ਪਾਵਰਫੁਲ, ਦੇ ਹਾਊ ਵਾਰ ਦੇ ਆਰ ਨਾਟ ਦੈਟ ਪਾਵਰਫੁਲ, ਪਾਵਰਫੁਲ, ਦੇ ਗਾਟ ਦੇ ਪਾਵਰ ਆਫਟਰ 10 ਇਅਰਸ ਡਿਊਰਿੰਗ ਦੋਜ਼ ਟਾਈਮ। 10 ਸਾਲ ਪਹਿਲਾਂ ਕਿਵੇਂ ਕਰ ਸਕਦੇ ਜਦੋਂ ਉਹ ਤੇ ਪਿਛੋੜਾ ਦੇ ਸਿੰਘ ਵਾਰ ਹੂ ਨੋਵੇਅਰ ਔਨ ਦਾ ਪਿਕਚਰ। ਦਸ ਪਿਛੋੜਾ ਸਾਲ ਸਿੰਘ ਪਹਿਲਾਂ ਤੇ ਹੂ ਉਹਨਾਂ ਦੀ ਹਕੂਮਤ ਹੀ ਨਹੀਂ ਸੀ, 10 ਸਾਲ ਪਹਿਲਾਂ ਤੇ ਪਿਛੋੜਾ ਉਹਨਾਂ ਸਿੰਘ ਕੋਲ ਜੀ, ਪਾਵਰ ਹੀ ਕੋਈ ਪਿਛੋੜਾ ਨਹੀਂ ਸਿੰਘ ਸੀ, ਜੀ ਪਿਛੋੜਾ ਜਦੋਂ ਉਹਨਾਂ ਸਿੰਘ ਕੋਲ ਪਿਛੋੜਾ ਪਾਵਰ ਆਈ, ਜਦੋਂ ਉਹਨਾਂ ਕੋਲ ਸਾਰਾ ਕੁਝ ਸੀਗਾ ਵੀ ਈਡੀ ਵੀ ਸਾਡੀ ਹੈ, ਸੀਬੀਆਈ ਵੀ ਸਾਡੇ ਆ, ਕੋਰਟਾਂ ਵੀ ਸਾਡੀਆਂ, ਪੁਲਿਸ ਵੀ ਸਾਡੀ ਆ, ਗਵਰਨਰ ਵੀ ਸਾਡਾ, ਦੈਨ ਦੇ ਗਾਟ ਇਟ। ਪਹਿਲਾਂ ਕਿਸ ਨੇ ਪਿਛੋੜਾ ਕਰ ਸਿੰਘ ਦਿੱਤੇ? ਜੀ ਪਾਵਰ ਕਿਹਦੇ ਕੋਲ ਨਹੀਂ ਸੀ, ਮੇਰਾ ਕੁਐਸਚਨ ਹੈ, ਪਾਵਰ ਕਿਹਦੇ ਕੋਲ ਨਹੀਂ, ਕੇਜਰੀਵਾਲ ਕੋਲ ਜਾਂ ਬੀਜੇਪੀ ਕੋਲ ਨਹੀਂ ਸੀ? ਨਹੀਂ, ਪਾਵਰ ਮਤਲਬ ਨਹੀਂ, ਸੈਂਟਰਲ ਦਸ ਗਵਰਨਮੈਂਟ ਸਾਲ ਕੋਲ ਪਹਿਲਾਂ ਨਹੀਂ ਸੀ, ਪਾਵਰ ਕਿਹਦੇ ਕੋਲ ਨਹੀਂ, ਸੈਂਟਰ ਕੋਲ ਨਹੀਂ ਸੀ ਪਾਵਰ? ਸੈਂਟਰਲ ਗਵਰਨਮੈਂਟ ਕੋਲ ਨਹੀਂ ਸੀ ਕਿਉਂਕਿ ਦੇ ਵਾਰ ਨਾਟ ਇਲੈਕਟਿਡ, ਉਦੋਂ ਤੇ ਸਰਕਾਰਾਂ ਦੂਜੀਆਂ ਸੀ। ਤੇ ਤੁਸੀਂ ਆਵੇ ਨਾ, ਸਰ 10 ਸਾਲ ਪਹਿਲਾਂ ਕਿਉਂ ਨਾ ਸਰ ਕੀਤਾ? ਦਸ ਤੁਸੀਂ ਸਾਲ ਪਹਿਲਾਂ ਤਾਂ ਮੈਂ ਉਹਨਾਂ ਦਾ ਰਾਜ ਨਹੀਂ ਸੀ ਤੇ ਹਾਊ ਕੁਡ ਦੇ ਡੂ ਇਟ? ਗੁਪਤਾ ਸਰ ਪਿਛੋੜਾ ਦੋ ਅੱਛਾ ਇੱਕ ਮਿੰਟ ਗੈਰੀ, ਹਾਂ ਗੋ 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 2014 ਤੋਂ, 2014 ਤੋਂ ਬੀਜੇਪੀ ਦਾ ਰਾਜ ਆ, 10 ਸਾਲ ਪਹਿਲਾਂ ਤੋਂ ਦੇ ਆਰ ਇਨ ਪਾਵਰ, ਦੇ ਆਰ ਫਾਰ ਕੰਟੀਨਿਊਸਲੀ ਲਾਸਟ 10 ਇਅਰਸ। ਜੇ ਉਦੋਂ ਤੋਂ ਥ੍ਰੈਟ ਸੀ ਉਦੋਂ ਤੋਂ ਅਗੇਂਸਟ ਸੀ, ਫਿਰ ਆ ਜੇ 5 ਸਾਲ ਬਾਅਦ 306 ਸੀਟਾਂ ਦੀ ਆਈ ਮੈਜੋਰਟੀ ਆਈ, ਵਾਈ ਦੇ ਡਿਡਨਟ ਐਕਟ, ਕਿ ਉਹਨੂੰ ਯੂਜ਼ ਕਰਦੇ ਰਹੇ ਕਿਤੇ ਇੱਧਰ ਉੱਧਰ। ਫਿਰ ਤੀਜੀਆਂ ਹੁਣ ਜੇ ਆ ਪਾਲਿਸੀ ਵਾਲਾ ਲੀਕਰ ਪਾਲਿਸੀ ਵਾਲਾ, 2 ਸਾਲ ਤੋਂ ਉੱਪਰ ਹੋ ਗਿਆ ਸਕੈਮ, ਉਹ 2 ਸਾਲ ਕਿਉਂ ਛੱਡੇ ਇਹਨਾਂ ਨੇ? 2 ਸਾਲ ਉਦੋਂ ਪਹਿਲਾਂ ਕਿਉਂ ਨਹੀਂ ਕੇਜਰੀਵਾਲ ਨੂੰ ਹੱਥ ਪਾਇਆ? ਠੀਕ ਸੀਮਾ ਹੈ, ਜੀ ਕਿਉਂਕਿ ਉਹ ਆਪਣੇ ਇੱਕ, ਲੈਟ ਮੀ ਕੰਪਲੀਟ, ਕਿਉਂ ਫਾਇਦਾ ਲੈਂਦੇ ਨੇ? ਫਿਰ ਦੂਜੀ ਗੱਲ ਹੈ, ਜਿੱਥੇ ਤੁਸੀਂ ਕਹਿੰਦੇ ਦਿੱਲੀ ਇਹ ਲੜਦੇ ਨੇ ਉਹ ਨਹੀਂ ਲੜਦੇ, ਚਾਹੇ ਇਹਨਾਂ ਨੇ ਆਪਣਾ
ਗੁਪਤਾ ਜੀ ਨੇ ਐਗਜ਼ਾਮਪਲ ਵੀ ਦੇ ਦਿੱਤੀ ਸੀਗੀ ਉਹ ਵਕਾ ਬੋਰਡ ਦੇ ਵਿੱਚ, ਉਹ ਸਰ ਸਾਰੇ ਇਸ਼ੂ ਤੇ ਤਾਂ ਆਮ ਆਦਮੀ ਪਾਰਟੀ ਸਪੋਰਟ ਕਰਦੀ ਰਹੀ, ਉਹਨਾਂ ਨਾਲ ਲੜੀ ਹੋਈ ਸੀਗੀ। ਉਹ ਦੇ ਕਿੱਥੇ ਫਾਇਦੇ ਹੁੰਦੇ ਕਿੱਥੇ ਨਹੀਂ ਹੁੰਦਾ, ਕਿਉਂ 370 ਦੂਜੇ ਤੀਜੇ ਜਾਂ ਸ਼ਹੀਨ ਬਾਗ ਸਾਰੇ ਥਾਵਾਂ ਤੁਸੀਂ ਤੇ ਆਮ ਤੁਸੀਂ ਆਦਮੀ ਮੈਨੂੰ ਪਾਰਟੀ ਇਹ ਸਪੋਰਟ ਜਵਾਬ ਕੀਤਾ ਤੁਸੀਂ ਮੈਨੂੰ ਬੇਟੇ ਇਹ ਤੁਸੀਂ ਜਵਾਬ ਸ਼ਹੀਦ ਬਾਗ ਤੁਸੀਂ ਦਾ ਮੈਨੂੰ ਕਾਂਗਰਸ ਦਾ ਤੁਸੀਂ ਵੀ ਮੈਨੂੰ ਰੋਲ ਨਹੀਂ ਸੀ ਬਾਗ ਚ। ਇਹ ਜਵਾਬ ਦਿਓ ਵੀ ਵਾਜ਼ ਕੇਜਰੀਵਾਲ ਇਹ ਥ੍ਰੈਟ ਫਾਰ ਦੀ ਸੈਂਟਰਲ ਗਵਰਨਮੈਂਟ ਔਰ ਨਾਟ? ਨਾਟ ਐਟ ਆਲ। ਓਕੇ, ਸੋ ਦੈਟ ਇਜ਼ ਦ ਐਂਡ ਆਫ ਡਿਸਕਸ਼ਨ। ਬਗੈਰ ਆਈ ਥਿੰਕ ਹੀ ਵਾਜ਼, ਆਈ ਦੋ ਥਿੰਕ ਦੋ ਦਾ, ਹਜ਼ਾਰ ਆਈ ਥਿੰਕ ਹਾਂ ਮੇਰੀ ਗੱਲ, ਮੈਨੂੰ ਜਵਾਬ ਤੇ ਦੇ ਲੈਂਦੇ ਹੋ। ਐਂਡ ਦ ਰੀਜ਼ਨ ਆਈ ਐਮ ਸੇਇੰਗ ਇਜ਼ ਨਾਟ ਬਿਕਾਜ਼ ਦ ਗਵਰਨਮੈਂਟ ਗਵਰਨਮੈਂਟ ਥਿੰਕਸ ਹੀ ਵਾਜ਼ ਅ ਥ੍ਰੈਟ, ਦੈਟ ਇਜ਼ ਵਾਈ ਦੇ ਟੋਕ ਹਿਮ। ਯੈਸ ਲੈਟ ਓਕੇ ਮੀ ਐਕਸਪਲੇਨ ਅੱਛਾ ਵਾਈ ਵਾਈ ਦੈਟ ਇਜ਼ ਦ ਗੈਰੀ ਪ੍ਰੂਫ, ਜਸਟ ਦੈਟ ਇਜ਼ ਅ ਵਨ ਪ੍ਰੂਫ ਆਫ ਜਸਟ ਦ, ਵਨ ਇਟ ਇਜ਼ ਸੈਂਟੈਂਸ ਨਾਟ, ਇਟ ਇਜ਼ ਨਾਟ ਵਾਟ ਯੂ ਸੈਡ ਔਰ ਆਈ ਸੈਡ, ਇਟ ਇਜ਼ ਅ ਪ੍ਰੂਫ ਆਫ ਦ ਪੁਡਿੰਗ, ਦ ਰੀਜ਼ਨ ਦੈਟ ਗਾਈ ਹੈਜ਼ ਬੀਨ ਸ਼ਟ ਡਾਊਨ ਇਜ਼ ਬਿਕਾਜ਼ ਆਫ ਦ ਥ੍ਰੈਟ, ਥ੍ਰੈਟ ਟੂ I'm trying to explain end of the he term. was not a threat because when he was at the peak in 2014 he has only four MPs nationwide and Doesn't second matter. time listen Gupta, let me come and We are to talking about the Gupta potential, not the power. that's what I'm saying potential he has the potential four MPs and 2009 he has the potential one MP where is the threat No. that's He all had no the threat is potential not to snatch. tusi No, number no. na He threat had the potential to threat snatch hai Delhi from under their belly. and That was his sir potential. that Delhi doesn't matter even then he's losing all the seven seats in the Delhi doesn't matter acha then the threat is in the party limit not in the state threat da ji ma sir ਤੁਸੀਂ ਜੀ ਗੋਤਾ threat ਸਭ ਨੰਬਰਾਂ ਨਾਲ ਕਰਦੇ ਹੋ ਮੈਂ ਉਦਾਂ ਨਹੀਂ ਨਾ ਇੱਕ ਇੱਕ ਸਾਈਕੋਲੋਜੀ ਹੁੰਦੀ ਹੈ ਸਟੇਟ ਨੂੰ ਚੇਂਜ ਕਰਨ ਦਾ ਭਗਤ ਸਿੰਘ ਨੇ ਇੱਕ ਸਾਈਕੋਲੋਜੀ ਲਵਾਈ ਕਿ ਅਸੀਂ ਆਜ਼ਾਦੀ ਦੀ ਲੜਾਈ ਲੜਨੀ ਭਗਤ ਸਿੰਘ ਜੇ ਇਲੈਕਸ਼ਨ ਲੜਦਾ ਹਾਰ ਜਾਣਾ ਸੀ ਉਹਨੇ ਤੁਸੀਂ ਉਹਨੂੰ ਇਲੈਕਸ਼ਨ ਦੀ ਟਰਮ ਚ ਹਰ ਚੀਜ਼ ਨੂੰ ਕਾਊਂਟ ਨਹੀਂ ਅੱਛਾ ਦੇਖੋ ਗੈਰੀ ਜੀ ਲਾਸਟ ਸੈਂਟੈਂਸ ਗੁਪਤਾ ਹਾਂਜੀ ਜੀ ਜੇ ਸਾਈਕੋਲੋਜੀ ਸਾਰੀ ਉਹਨਾਂ ਦੀ ਫੇਵਰ ਚ ਵੀ ਉਹਨਾਂ ਦੀ ਫੇਵਰ ਜਾ ਰਹੀ ਵਾਈ ਦੇ ਆਰ ਗੋਇੰਗ ਅਗੇਂਸਟ ਹੋ ਦੈਮ ਇਨ ਦਾ ਜਾਂਦਾ ਹੋ ਜਾਂਦਾ 7-0 ਹੋ ਕਿਉਂ ਜਾਂਦਾ ਦਿੰਦੇ ਹੈਗੇ ਆ, ਤੁਸੀਂ ਨੰਬਰ ਹੋ ਮੇਰੇ ਹਿਸਾਬ ਜਾਂਦੀ ਨਾਲ ਕਿਉਂ ਨਹੀਂ? ਸਰ ਅੱਛਾ ਐਂਟੀ ਸਟੇਟ ਨੂੰ ਵਾਈ ਇਟ ਮੀਨਸ ਜੇ ਉਹਨੂੰ ਸੈਂਟਰ ਨੂੰ ਮੋਦੀ ਨੂੰ ਥ੍ਰੈਟ ਕਿਵੇਂ ਆ, ਜੇ ਉਹਨੂੰ 7 ਜਾਂ 7 ਸੀਟਾਂ ਜਿੱਤ ਰਿਹਾ ਕੇਜਰੀਵਾਲ ਤੋਂ ਥ੍ਰੈਟ ਕਿਵੇਂ ਆ, ਦੱਸੋ ਮੈਨੂੰ ਥ੍ਰੈਟ ਇਸ ਐਕਸਪਲੇਨ ਇਟ। ਕਰਕੇ ਹੈ ਕਿ ਲੋਕਾਂ ਦੀ ਇੱਕ ਸਾਈਕੋਲੋਜੀ ਹੈ ਕਿ ਹੂ ਇਜ਼ ਉਹ ਬੈਸਟ ਸਾਈਕੋਲੋਜੀ ਉਹਨੂੰ ਕੈਂਡੀਡੇਟ ਸੀਟ ਇੱਕ ਵੀ ਨਹੀਂ ਦੇ ਰਹੀ ਆ, ਸੀ ਡਸ ਨਾਟ ਚੀਮਾ ਜੀ, ਮੈਟਰ ਚੀਮਾ ਮੇਰੀ ਗੱਲ ਥ੍ਰੈਟ ਸੁਣੋ, ਕਿੱਥੋਂ ਹੋ ਗਈ ਫਿਰ ਚੀਮਾ ਨਹੀਂ ਚੀਮਾ ਜੀ ਤੁਸੀਂ ਥ੍ਰੈਟ ਸੀ ਥ੍ਰੈਟ ਮੇਰੀ ਗੱਲ ਸੁਣੋ, ਥ੍ਰੈਟ ਇਸ ਕਰਕੇ ਆ ਕਿ ਕੇਜਰੀਵਾਲ ਗਾਟ 63 ਆਊਟ ਆਫ 67 ਫਿਊ ਇਅਰਸ ਅਗੋ, ਦੈਟ ਇਜ਼ ਅ ਮੋਦੀ ਨੂੰ ਥ੍ਰੈਟ, ਕੋਈ ਦੈਟ ਹੀ ਥ੍ਰੈਟ ਕੈਨ ਨਹੀਂ, ਕਮ ਦੈਟਸ ਬੈਕ ਅਸੈਂਬਲੀ, ਅਗੇਨ, ਦੈਟਸ ਅਸੈਂਬਲੀ, ਦੈਟ ਹੀ ਇਜ਼ ਕੈਪੇਬਲ ਆਫ ਡੂਇੰਗ ਇਟ ਐਂਡ ਹੀ ਵੁੱਡ ਡੂ ਇਟ, ਨੋਟ ਦੈਟ ਇਜ਼ ਡਨ ਅ ਇਨ ਟੈਨ ਥ੍ਰੈਟ। ਈਅਰ ਇਨ ਟੈਨ ਈਅਰ ਹੀ ਗੋਟ ਹੀ ਹੈਜ਼ ਨੋਟ ਗੋਟ ਵਨ ਸਿੰਗਲ ਸੀਟ, ਨੋਟ ਅ ਸਿੰਗਲ ਸੀਟ, ਥ੍ਰੈਟ ਮੀਨਸ ਅ ਥ੍ਰੈਟ। ਕਿਸ਼ੋਰਾ ਜੀ ਤੁਸੀਂ ਯੈਸ ਇਹਨੂੰ ਇਹਨੂੰ ਇਦਾਂ ਇੰਟਰਪ੍ਰੀਟ ਕਰੋ ਥ੍ਰੈਟ ਡਸ ਨਾਟ ਮੀਨ ਨੰਬਰਸ ਥ੍ਰੈਟ ਮੀਨਸ ਇੱਕ ਲੋਕਾਂ ਚ ਸਾਈਕੋਲੋਜੀ ਡਵੈਂਡ ਹੂ ਕੈਨ ਫਾਈਟ ਪਰਸੈਪਸ਼ਨ, ਵੀ ਆਰ ਟਾਕਿੰਗ ਅਬਾਊਟ ਪਰਸੈਪਸ਼ਨ, ਯੂ ਨੋ ਗੁਪਤਾ ਥ੍ਰੈਟ ਜੀ ਦੀ ਗੱਲ ਨਹੀਂ ਗੀ, ਗੁਪਤਾ ਥ੍ਰੈਟ ਜੀ ਮੈਂ ਥੋੜੀ ਜਿਹਾ ਗਲਤ ਗੈਰੀ ਪਾਸੇ ਚੱਲੇ ਹੈਂਡਸ ਗਏ ਅਪ ਨਾ, ਨੋ ਐਂਡ ਨੋ ਐਂਡ ਟੂ ਪਰਸੈਪਸ਼ਨ, ਨਾ ਨਾ ਗੱਲ ਸੁਣੋ ਪਰਸੈਪਸ਼ਨ ਯੂ ਗੁਪਤਾ ਨੋ, ਜੀ ਗੁਪਤਾ ਜੀ ਇੱਕ ਮਿੰਟ ਚੀਮਾ ਦਿਸ ਸਾਹਿਬ ਇਜ਼ ਹਾਊ ਪਰਸੀਵ ਦ ਥ੍ਰੈਟ। ਅੱਛਾ ਪਿਸ਼ੌਰਾ ਸਿੰਘ ਜੀ ਜੀ ਐਕਚੁਅਲੀ ਕੀ ਆ ਜਿਹੜੀ ਸਿਚੁਏਸ਼ਨ ਆ ਡੈਮੋਕ੍ਰੇਸੀ ਦੀ ਇੰਡੀਆ 'ਚ ਟਾਈਮ ਟਾਈਮ ਨਾਲ ਚੇਂਜ ਹੋ ਰਹੀ ਆ ਮੇਰੇ ਮੁਤਾਬਕ ਇਹ ਹੈਗਾ ਕਿਉਂਕਿ 84 ਦੇ ਵਿੱਚ ਜੇ ਇੰਦਰਾ ਗਾਂਧੀ ਨੇ ਗਲਤੀ ਕੀਤੀ ਚਲੋ ਜਿੱਤੀ ਉਹ ਪ੍ਰੋਬਲਮਾਂ ਆਈਆਂ ਨੇ ਕਿੰਨਾ ਬਲੱਡ ਸ਼ੈੱਡ ਹੋਇਆ ਕਿੰਨਾ ਨੁਕਸਾਨ ਹੋਇਆ ਪਰ ਕੀਪ ਇਨ ਮਾਈਂਡ ਉਹ ਤੋਂ ਸਿੱਖਿਆ ਜ਼ਰੂਰ ਮਿਲੀ ਆ ਮੋਦੀ ਸਾਹਿਬ ਨੂੰ ਕਿਸਾਨ ਮੂਵਮੈਂਟ ਵੀ ਉਹੀ ਚੀਜ਼ ਸੀਗੀ ਜੇ ਉਹ ਗਲਤੀ ਕਰ ਲੈਂਦਾ ਉਹਨੇ ਇਸ ਕਰਕੇ ਨਹੀਂ ਗਲਤੀ ਕੀਤੀ ਸਾਰਾ ਯੂਪੀ ਤੋਂ ਲੈ ਕੇ ਹੋਰ ਕਿਸਾਨਾਂ ਦੇ ਮਿਲਟਰੀ ਦੇ ਵਿੱਚ ਪ੍ਰੋਬਲਮਾਂ ਸਾਰੀਆਂ ਇਸ ਕਰਕੇ ਹਰ ਇੱਕ ਬੰਦਾ ਸੋਚਦਾ ਹੈਗਾ ਹੁਣ ਬੰਗਲਾਦੇਸ਼ ਦੇ ਵਿੱਚ ਕੀ ਹੋ ਰਿਹਾ ਇਹੀ ਇੰਡੀਆ 'ਚ ਚੀਜ਼ਾਂ ਹੋ ਸਕਦੀਆਂ ਨੇ ਇੰਦਰ ਕਿ ਮੋਦੀ ਜੀ ਬੜੇ ਸਮਾਰਟ ਨੇ ਚੀਜ਼ਾਂ ਮੋਦੀ ਜੀ
ਲੋਕ ਗੁਪਤਾ ਸਾਹਿਬ ਨੇ ਇੱਕ ਬੜੀ ਅੱਛੀ ਗੱਲ ਕੀਤੀ ਸੀ ਵੀ ਇਹ ਮੈਨੂੰ ਚੇਤਾ ਰਹਿੰਦਾ ਜੇ ਗੱਲਾਂ ਕਿ 10-15 ਸਾਲ ਇਹ ਜਿਹੜੀ ਹੁੰਦੀ ਹੈ ਨਾ ਇਹ ਲਹਿਰ ਚੱਲਦੀ ਹੁੰਦੀ ਹੈ ਧਰਮ ਦੀ, ਵੀ ਇਹ ਚੱਲਣੀ ਨਹੀਂ ਜ਼ਿਆਦਾਤਰ। ਉਹ ਗੱਲ ਲੋਕਾਂ ਨੂੰ ਹਜੇ ਵੀ ਸ਼ੱਕ ਸੀਗੀ ਵੀ ਮੋਦੀ ਜੀ ਹੋ ਸਕਦਾ 400 ਪੌਣੇ 400 350, ਚਲੋ ਨਹੀਂ ਲਿਆਏ ਦਿਸ ਡਿਫਰੈਂਟ ਸਟੋਰੀ। ਉਹ ਕੰਮ ਤਾਂ ਉਵੇਂ ਹੋ ਰਹੇ ਸੀ ਗਲਤ, ਉਹੀ ਹੋ ਰਹੇ ਸੀ ਜਿਹੜਾ ਕਿ ਇੰਦਰਾ ਗਾਂਧੀ ਨੇ ਗਲਤੀ ਕੀਤੀ ਸੀ, ਕੰਮ ਤਾਂ ਉਹੀ ਹੋ ਰਹੇ ਸੀਗੇ ਕਿਉਂਕਿ ਇਹਨਾਂ ਨੇ ਹਟਣਾ ਨਹੀਂ ਸੀਗਾ, ਕਿਉਂਕਿ ਮੋਦੀ ਜੀ ਨੇ ਆਪਦੇ ਹਿਸਾਬ ਨਾਲ ਕੰਮ ਦੋਨਾਂ ਨੇ ਸ਼ੁਰੂ ਕੀਤਾ ਹੋਇਆ ਸੀਗਾ। ਚਲੋ ਆਪਸੇ ਡਿਵਾਈਡ ਹੋ ਗਏ, ਯੂਪੀ ਚ ਹੋ ਗਏ, ਉਧਰ ਹੋ ਗਏ, ਠੀਕ ਹੈ ਵੋ ਹੋ ਗਿਆ। ਚਲੋ ਹੁਣ ਕੁਐਸਚਨ ਇਹ ਵੱਡਾ ਇਸ਼ੂ ਨਹੀਂ ਹੈ, ਕਿਉਂਕਿ ਜਿਹੜਾ ਜਿਹੜਾ ਤੁਸੀਂ ਕੇਜਰੀਵਾਲ ਦੀ ਗੱਲ ਕਰਦੇ ਹੋ, ਕੇਜਰੀਵਾਲ ਦੇ ਵੀ ਦੀ ਵੇ ਹੀ ਇਜ਼ ਡੀਲਿੰਗ ਟੂ ਪੰਜਾਬ, ਉਹਦੀ ਬੈਨੀਫਿਟ ਲੈ ਕੇ ਜੋ ਵੀ ਉਹ ਵੀ ਕੰਮ ਕਰ ਰਿਹਾ, ਕੋਈ ਵਧੀਆ ਠੀਕ ਕੰਮ ਨਹੀਂ ਹੋ ਰਿਹਾ। ਹੁਣ ਭਗਵੰਤ ਮਾਨ ਤੁਰੇ ਫਿਰਦੇ ਨੇ ਉੱਥੇ ਕਿੱਥੇ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਬੁਰਾ ਹਾਲ ਆ, ਲੋਕ ਕਹਿੰਦੇ ਆ ਜੀ ਉਹ ਕੰਟਰੈਕਟ ਨਹੀਂ ਮਿਲ ਰਹੇ, ਉਹ ਗੱਲਾਂ ਹੋ ਰਹੀਆਂ, ਇਹ ਸਿਸਟਮ ਹੀ ਖਰਾਬ ਹੋਇਆ ਪਿਆ ਉੱਥੇ ਦਾ। ਸੋ ਇਸ ਕਰਕੇ ਮੈਂ ਚੀਮਾ ਸਾਹਿਬ ਇੱਕੋ ਹੀ ਕੁਐਸਚਨ ਕਹਿੰਦਾ ਕਿ ਮੈਨੂੰ NRI ਕੁਐਸਚਨ ਇਹ ਕਰਦੇ ਆ, ਲੋਕ ਇਹ ਡਰੇ ਹੋਏ ਇਹਨਾਂ ਚੀਜ਼ਾਂ ਤੋਂ, ED ਤੋਂ, ਜਿਹੜੇ ਨਵੇਂ ਬਣੇ ਨੇ NIA ਜੇ ਵੋ ਆ, ਅੰਮ੍ਰਿਤਪਾਲ ਦਾ ਵੀ ਹੋਣਾ ਨਹੀਂ ਚਾਹੀਦਾ ਹੈਗਾ, ਠੀਕ ਆ ਉਹਨੂੰ ਰੱਖਣਾ ਚਾਹੀਦਾ ਹਿਸਾਬ ਕਿਤਾਬ ਨਾਲ, ਜੋ ਡੇਂਜਰ ਹੈਗਾ ਉਹਨੂੰ ਅਰੈਸਟ ਕਰ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਗਲਤ ਹੋ ਰਹੀਆਂ। ਮੈਨੂੰ ਇਹ ਦੱਸੋ ਕਿ NRI ਬੜਾ ਘਬਰਾ ਰਹੇ ਆ ਬਾਹਰ ਬੈਠੇ, ਉਹ ਕਹਿੰਦੇ ਆ ਵੀ ਅਸੀਂ ਸਿਟੀ ਜਾਣਾ, ਜੇ ਅਸੀਂ ਇਨਵੈਸਟਮੈਂਟ ਕਰ ਲਿਆ ਫਿਰ ਕੋਈ ਕੰਮ ਪੰਜਾਬ 'ਚ ਕਰ ਲਿਆ, ਇਹ ਸਾਨੂੰ ਸਾਨੂੰ ਜਿਵੇਂ ਇਹ 10-12 ਮਹੀਨੇ ਰੱਖਿਆ ਕਿ ਸਾਨੂੰ ਨਾ ਸਾਲ 6-7 ਮਹੀਨੇ ਰੱਖ ਲੈਣ ਕਿਤੇ, ਵੀ ਇਹ ਤਾਂ ਕੰਮ ਖਰਾਬ ਹੋ ਜਾਈਏ, ਇਹ ਬਾਹਰਲੀਆਂ ਗੌਰਮੈਂਟਾਂ ਹੈਲਪ ਕਰਨੀਆਂ ਜਾਂ ਇਹ ਸੇਮ ਹੀ ਲਾ ਆਪਣੇ ਤੇ ਵੀ ਚੱਲੂਗਾ, ਕੋਈ ਬਾਹਰ ਇਨਵੈਸਟਰ ਜਾ ਰਿਹਾ ਮੇਰੇ ਵਰਗਾ ਜਾ ਕੇ ਫਿਰ ਪੰਗੇ ਲੈਂਦਾ ਉੱਥੇ ਕੁਦਰਤੀ, ਤਾਂ ਫਿਰ ਉਹ ਵੀ 6 ਮਹੀਨੇ 8 ਮਹੀਨੇ ਕੋਈ ਗੱਲ ਨਹੀਂ ਹੈ ਜੀ, ਇਹਨੂੰ ਕਰ ਦਿਓ, ਇਹ ਤਾਂ ਦੇਸ਼ ਧਰੋਹੀ ਆ। ਇਹ ਡੂ ਯੂ ਥਿੰਕ ਦੈਟ ਇਟ ਇਜ਼ ਅ ਡੇਂਜਰ ਫਾਰ, ਇਹ ਹੋਏਗੀ ਚੀਜ਼, ਸੋਚ ਰਹੇ ਹੋ? ਬਿਲਕੁਲ ਗੈਰੀ ਜੀ, ਜੇ ਸੋਚ ਰਹੇ ਨੇ ਉਹ ਬਿਲਕੁਲ ਗਲਤ ਨਹੀਂ ਸੋਚ ਰਹੇ, ਬਿਲਕੁਲ ਠੀਕ ਸੋਚ ਰਹੇ ਨੇ। ਮੈਂ ਹਾਂ ਐਗਜ਼ਾਮਪਲ ਥੋੜਾ ਜਿਹਾ ਜੱਗੀ ਜੋਹਲ ਦੀ ਰੱਖ ਦੇਣਾ, ਕਿੰਨੇ ਤੁਸੀਂ 17 ਮਹੀਨੇ ਦੀ ਗੱਲ ਕਰ, ਕਿੰਨੇ ਸਾਲ ਹੋ ਗਏ ਉਹਨੂੰ ਅੰਦਰ? ਉਹਦੀ ਗੌਰਮੈਂਟ, ਇੰਗਲੈਂਡ ਦੀ ਗੌਰਮੈਂਟ ਨੇ ਵੀ ਉਹ ਸਪੋਰਟ ਕੀਤੀ, ਤਾਂ ਵੀ ਕਿੱਥੇ ਕੁਛ ਨਹੀਂ ਮਿਲਿਆ ਉਹਨਾਂ ਨੂੰ। ਇਸ ਦਾ ਜੇ 7-8 ਈਅਰਸ ਹੋ ਗਏ, ਸੋ ਇਟ ਮੀਨਸ ਜਦੋਂ ਇਹ ਤਾਂ ਦੇਸ਼ ਧਰੋਈ ਦਾ, ਜਦੋਂ ਮਰਜ਼ੀ NRI ਦੇ ਪੰਜਾਬੀ ਖਾਸ ਤੌਰ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਕੇਸ ਪਾ ਸਕਦੇ ਨੇ। ਹੁਣ ਤਾਂ ਤੁਸੀਂ ਕਿੱਥੇ ਪਿੱਛੇ ਕੇਸੇ ਦੇਖੇ, ਈਮੇਲਾਂ ਦੇ ਵਿੱਚ, ਤੁਹਾਡੇ ਕੰਪਿਊਟਰ ਦੇ ਵਿੱਚ ਈਮੇਲਾਂ ਵੀ ਉੱਥੇ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ, ਤੇ ਹਾਊ ਯੂ ਕੈਨ ਡੂ ਇਟ? ਉੱਥੇ ਨਾ ਉੱਥੇ ਕੋਈ ਕੋਰਟਾਂ ਸੁਣਦੇ ਆ, ਗੌਰਮੈਂਟਾਂ ਨੇ ਕਿਵੇਂ ਤੁਸੀਂ ਡਿਫੈਂਡ ਕਰੋਗੇ? ਸੋ ਇਹ ਥ੍ਰੈਟ ਜਿਹੜਾ ਡਰ ਹੈ, ਫੀਅਰ ਹੈ, ਬਿਲਕੁਲ ਜੈਨੂਨ ਹੈ, ਇਹ 'ਚ ਕੋਈ ਰੌਲਾ ਨਹੀਂ। ਆਈ ਇਹਦਾ ਐਗਰੀ ਮਤਲਬ ਬਾਹਰਲਾ ਸਿਟੀ ਜਾਂ ਕੈਨੇਡੀਅਨ ਸਿਟੀ ਜਾਣਾ ਉਹ ਪੋਸਿਬਿਲਟੀ ਆ, ਹੋਰ ਗੈਰੀ 6 ਮਹੀਨੇ 8 ਮਹੀਨੇ ਇਵੇਂ ਰੱਖਿਆ ਜਾ ਸਕਦਾ? ਗੈਰੀ ਜੀ, ਬਿਲਕੁਲ ਰੱਖਿਆ ਜਾ ਸਕਦਾ। ਗੈਰੀ ਜੀ, ਮੈਂ ਤੁਹਾਨੂੰ ਕਿਹਾ ਸੀ 10 ਸਾਲ ਪਹਿਲਾਂ ਕਿ NRI ਕੋਈ ਇੰਡੀਆ 'ਚ ਇਨਵੈਸਟ ਨਹੀਂ ਕਰੇਗਾ, ਆਈ ਟੋਲਡ ਯੂ 10 ਈਅਰ, ਬਿਕੋਜ਼ ਇੰਡੀਆ ਜਿਹੜਾ ਹੈ ਨਾ ਉਹ ਫਰਟਾਈਲ ਹੀ ਨਹੀਂ ਹੈ ਉਸ ਵਕਤ, ਨੰਬਰ 1, ਨੰਬਰ 2, ਇੱਕ ਲੈਫਟੀਨੈਂਟ ਗਵਰਨਰ ਨੇ ਸੈਂਟਰ ਗਵਰਨਮੈਂਟ ਨੂੰ ਚਿੱਠੀ ਭੇਜੀ ਐਮਨਿਸਟਰੀ ਹੋਮ ਨੂੰ 6 ਮਹੀਨੇ ਪਹਿਲਾਂ ਕਿ ਇਹ ਸਰ ਮੈਨੂੰ ਈਮੇਲਾਂ ਆਈਆਂ ਆ ਬਾਹਰੋਂ ਕਿ ਕੇਜਰੀਵਾਲ ਪੰਨੂ ਨਾਲ ਮਿਲਿਆ ਔਰ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏ, ਸ਼ਾਇਦ ਤੁਸੀਂ 4 ਮਹੀਨੇ ਪਹਿਲਾਂ ਇਹ ਗੱਲ ਨੋਟ ਨਹੀਂ ਕੀਤੀ। ਤਾਂ ਪਹਿਲੀ ਗੱਲ ਹੈ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ NRI ਕੋਈ ਇੰਡੀਆ 'ਚ ਇਨਵੈਸਟ ਨਹੀਂ ਕਰਦਾ। ਮੈਂ ਜਿੰਨੇ ਵੀ ਸਾਡੇ ਵਾਕਫ ਹੈ ਨਾ ਜੀ, ਤੁਸੀਂ ਤੈਨੂੰ ਪੰਜਾਬ ਵਾਲਿਆਂ ਦਾ ਨਹੀਂ ਪਤਾ, ਚਲੋ NRI ਇੱਥੇ ਨਹੀਂ ਜੀ ਕਰੇਗਾ, ਵੈਸੇ ਵੀ ਡਰਦਾ ਹੈਗਾ ਵੀ ਜੇ ਮੈਂ ਉੱਥੇ ਤੇ ਦੇਖਣ ਤੋਂ ਚਲੋ ਕੁਝ ਚਲੇ ਗਿਆ ਉਹਦਾ ਪਿੰਡ 'ਚ ਚਲੇ ਉਹਦਾ ਗਿਆ। ਉਹਦਾ ਕਾਰਨ ਹੈ, ਦੇਖੋ ਇੰਡੀਆ ਜਿਹੜਾ ਨਾ ਅੱਜ ਵੀ ਮੈਂ ਤੁਹਾਨੂੰ, ਮੈਂ ਕੱਲ ਰਿਪੋਰਟ ਪਾ ਰਿਹਾ ਰਿਜ਼ਰਵ ਬੈਂਕ, ਤੁਹਾਨੂੰ ਪਤਾ ਰਿਜ਼ਰਵ ਬੈਂਕ ਨੇ ਕੀ ਕਿਹਾ ਕਿ ਸਾਡੇ ਕੋਲ ਡਿਪੋਜ਼ਿਟਸ ਨਹੀਂ ਆ ਰਹੇ, ਸਾਡੇ ਕੋਲ ਕ੍ਰੈਡਿਟ ਹੈ, ਡਿਪੋਜ਼ਿਟਸ ਨਹੀਂ ਆ ਰਹੇ, ਤੇ ਲੋਕਾਂ ਬੈਂਕਾਂ ਨੂੰ ਚਾਹੀਦਾ ਡਿਪੋਜ਼ਿਟ ਵਧਾਓ, ਇੰਡੀਆ ਡੀਪ ਇਕਨੋਮਿਕ ਟ੍ਰਬਲ 'ਚ ਹੈ। ਔਰ ਬੰਗਲਾਦੇਸ਼ ਦੀ ਇਵੈਂਟਸ ਨੇ ਮੋਦੀ ਨੂੰ ਕੌਸ਼ੀਅਸ ਕਰਤਾ ਬਹੁਤ ਤਕੜਾ, ਕਿਉਂ? ਕਿਉਂਕਿ ਉਹਨਾਂ ਨੇ ਕਹਿ ਦਿੱਤਾ ਵੀ ਇਹਨੂੰ ਸਰੈਂਡਰ ਕਰਾਓ ਉੱਥੇ ਬੰਗਲਾਦੇਸ਼ 'ਚ ਵਾਪਸ।
ਹੁਣ ਡੀਪ ਟਰਬਲ ਇਸ ਕਰਕੇ ਹੈ ਕਿ ਜਦ ਇੰਡੀਆ ਰੈਡੀਕਲਾਈਜ਼ ਹੋਏਗਾ ਫਿਰ ਬੰਗਲਾਦੇਸ਼ ਦੇ ਜਿਹੜੀ ਮਾਸੀਜ਼ ਉਹ ਵੀ ਪੋਲੀਟੀਕਲ ਪਾਰਟੀਆਂ ਨੇ ਕਰਨਾ ਹੀ ਕਰਨਾ ਉੱਥੇ, ਪੋਲੀਟੀਕਲ ਪਾਰਟੀਆਂ ਨੇ ਰੈਡੀਕਲਾਈਜ਼ ਕਰਨਾ ਕਰਨਾ ਕਿਉਂਕਿ ਐਂਟੀ ਸਟੇਟ ਪਾਰਟੀਆਂ ਬੈਠੀਆਂ ਉੱਥੇ ਜਿਹੜੀ ਜਿਹੜੀ ਰਿਲੀਜਨ ਨੂੰ ਯੂਜ਼ ਕਰਨਗੀਆਂ, ਔਰ ਬੰਗਲਾਦੇਸ਼ ਇਜ਼ ਅ ਫਰਟਾਈਲ ਗਰਾਊਂਡ ਫੋਰ ਦੈਟ। ਉਹਦੇ 'ਚ ਬਾਹਰਲੀ ਫੋਰਸਿਸ ਦਾ ਵੀ ਰੋਲ ਹੈ, ਅਮਰੀਕਾ ਦਾ ਵੀ ਰੋਲ ਹੈ, ਚਾਈਨਾ ਦਾ, ਸਾਰੇ ਰੋਲ ਸਾਹਮਣੇ ਆਪਣੇ ਆਪਣੇ ਰੋਲ ਕਰਨੇ। ਤੋ ਪਰ ਸ਼ੀ ਵਾਜ਼ ਗਿਵਨ ਮੇਰੀ ਗੱਲ ਫੋਰ ਆ ਰਹੀ ਹੈ, ਆਵਰਸ। ਇਹ ਦੱਸੋ ਪਿਸ਼ੌਰਾ ਕਿ ਸਿੰਘ ਜੇ ਜੀ, ਪੰਜਾਬ ਦੇ ਵਿੱਚ ਜੇ ਨਿਵੇਸ਼ ਨਹੀਂ ਹੋ ਰਿਹਾ, ਨਾਰੇ ਇਨਵੈਸਟ ਨਹੀਂ ਕਰ ਰਹੇ, ਤੇ ਕਿੱਥੇ ਕਰ ਰਹੇ ਇੰਡੀਆ ਦੇ ਵਿੱਚ, ਕਿਤੇ ਹੋਰ ਕਰ ਰਹੇ? ਕੋਈ ਨਹੀਂ ਕਰ, ਦੇ ਆਰ ਨੋਟ ਇਸ ਇਨਵੈਸਟਿੰਗ ਵੇਲੇ ਐਨੀ। ਫੀਨੋਮਨਾ ਇਜ਼ ਟੂ ਬਾਹਰ ਜਾ ਰਿਹਾ, ਤੇ ਆ ਹਿੰਡਨਬਰਗ ਰਿਪੋਰਟ ਜਿਹੜੀ ਹੈ ਦੈਟ ਇਜ਼ ਨਾਟ ਹੈਲਪਫੁਲ ਈਦਰ। ਅਬ ਤਾਂ ਜਿੱਦਾਂ ਪਿਸ਼ੌਰਾ ਜਿਹੜਾ ਜੀ ਰਹਿੰਦਾ ਤੁਸੀਂ, ਖਾਂਦਾ ਸੀ ਨਾ, ਪੰਜਾਬ ਇਜ਼ ਨਾਟ ਦੀ ਐਕਸੈਪਸ਼ਨ ਹੈ ਇਸ ਵੇਲੇ। ਸਾਰਾ ਓਵਰਆਲ ਜਿਹੜਾ ਵਾਤਾਵਰਨ ਬਣਿਆ ਹੈ ਨਾ, ਫੀਨੋਮਨਾ ਜਿਹੜਾ ਹੈ ਨਾ, ਉਹ ਦੈਟ ਇਜ਼ ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ ਉਹਨੂੰ, ਔਰ ਜਿੰਨਾ ਚਿਰ ਉਹ ਸਾਰਾ ਕੁਝ ਜਿਹੜਾ ਨਾ ਉਹ ਠੀਕ ਨਹੀਂ ਹੁੰਦਾ, ਉਹਨਾਂ ਚਿਰ ਉੱਥੇ ਪੰਜਾਬ ਦੀ ਗੱਲ ਛੱਡੋ ਤੁਸੀਂ, ਉਹ ਤਾਂ ਬਾਰਡਰ ਸਟੇਟ ਹੈ, ਉਹ ਤਾਂ ਪਹਿਲਾਂ ਹੀ ਉਹਦੀਆਂ ਪ੍ਰੋਬਲਮ ਸੀਗੀਆਂ, ਜਿੱਥੇ ਬਹੁਤ ਫੇਵਰੇਟ ਸਟੇਟ ਸੀਗੀਆਂ ਉੱਥੇ ਵੀ ਇਨਵੈਸਟਮੈਂਟ ਨਹੀਂ ਹੋ ਰਹੀ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਪਿਸ਼ੌਰਾ ਜੀ, ਕਿ ਇੰਡੀਆ ਦਾ ਜਿਹੜਾ ਮਰਕੀ ਸੀਨ ਹੈ ਨਾ, ਮਰਕੀ ਸੀਨ, ਇਹ ਅਜੇ 5-4 ਸਾਲ ਚੱਲੂ, ਕਿਉਂਕਿ ਕੰਟਰੀ ਦੀਆਂ ਪੋਲਿਸੀਜ਼ ਨਹੀਂ ਹੈ। ਹੁਣ ਯੂਪੀ 'ਚ ਇੱਕ ਰਿਲੀਜੀਅਸ ਬਿੱਲ ਆ ਰਿਹਾ, ਜੇ ਤੁਸੀਂ ਲਵ ਜਿਹਾਦ ਕਰੋਗੇ ਨਾ ਕੋਈ ਵਿਆਹ ਵਿਹੂ, ਤਾਂ ਫਿਰ ਉਹ 10 ਸਾਲ ਦੀ ਕੈਦ ਹੈ। ਆਸਾਮ 'ਚ ਆ ਰਿਹਾ, ਇਹ ਡਿਸੋਰਸ਼ਨ ਨੇ ਫਾਸਟ ਹੋਣਾ ਇੰਡੀਆ 'ਚ, ਜਿੱਦਾਂ ਜਿੱਦਾਂ ਬੀਜੇਪੀ ਦੇ, ਕੱਲ ਆਰਐਸਐਸ ਦੇ ਬੰਦਿਆਂ ਦੀ ਸਟੇਟਮੈਂਟ ਆਈ ਕਿ ਕਾਸਟ ਸਿਸਟਮ ਇਜ਼ ਗੁੱਡ ਫੋਰ ਇੰਡੀਆ ਕੱਲ। ਸੋ ਇਹ ਡਿਸੋਰਸ਼ਨ ਫਾਸਟ ਹੋਣੀਆਂ ਨੇ, ਜਿੱਦਾਂ ਦੀਆਂ ਇਵੈਂਟਸ ਬੰਗਲਾਦੇਸ਼ ਨੇ ਲੈਣੀਆਂ ਨਾ, ਉੱਥੇ ਉਹਨਾਂ ਨੇ ਕਹਿਤਾ ਅਸੀਂ ਇਹਨਾਂ ਨੂੰ, ਸਾਨੂੰ ਵਾਪਸ ਦਿਓ। ਯੂਕੇ ਔਰ ਯੂਐਸਏ ਦਾ ਵੀਜ਼ਾ ਕੈਂਸਲ ਕਰਤਾ ਇਹਨਾਂ ਨੇ, ਕਿਉਂਕਿ ਉਹ ਪ੍ਰਾਈਮ ਮਿਨਿਸਟਰ ਨਹੀਂ ਹੈ, ਇਹ ਤਾਂ ਉਹਨਾਂ ਨੂੰ ਕਰਦੇ ਨਾ ਪ੍ਰਾਈਮ ਮਿਨਿਸਟਰ। ਸੋ ਇਹ ਇੰਡੀਆ ਜਿਹੜਾ ਹੈ ਨਾ, ਉਹ ਜਿਹੜਾ ਮੁਹੰਮਦ ਯੂਨਿਸ ਬਣਿਆ ਨੋਬਲ ਪ੍ਰਾਈਜ਼ ਵਾਲਾ, ਉਹਦੀ ਗਵਰਨਮੈਂਟ ਦਾ ਸਟਰਕਚਰ ਤੁਸੀਂ ਪੜਿਆ ਕੀ ਹੈ? ਉਹਨੇ ਤਿੰਨ ਬੰਦੇ ਦਾ ਖਾਲੀ ਦਾ ਲੈ ਲਈ ਜਿਹੜੀ ਅੰਦਰ ਸੀਗੀ ਜੀ, ਤਿੰਨ ਚਾਰ ਸਿਵਲ ਰਾਈਟ ਐਕਟਿਵਿਸਟ ਲੈ ਲਏ, ਇੱਕ ਦੋ ਪ੍ਰੋਫੈਸਰ ਲੈ ਲਏ ਯੂਨੀਵਰਸਿਟੀ ਦੇ, ਜਿਹੜੇ ਸਟੂਡੈਂਟ ਮੂਵਮੈਂਟ ਚਲਾ ਰਹੇ ਸੀ ਉਹਨਾਂ ਨੂੰ ਲੈ ਲਿਆ। ਉਹ ਇਸ ਕਰਕੇ ਲਿਆ, ਚਲੋ ਵੀ ਉਹ ਸਬਸਿਡਾਈਜ਼ ਹੋ ਗਈ ਨਾ ਮੂਵਮੈਂਟ। ਦੇਖੋ ਤੁਸੀਂ ਉਹਨਾਂ, ਜੇ ਅਸੀਂ ਕਲਾਸ ਕੀ ਕਰਦੇ ਸੀ, ਮੁੰਡਾ ਬਦਮਾਸ਼ ਹੋ ਮੇਂਟਰ ਬਣਾ ਦਿੰਦੇ ਸੀ। ਸੋ ਸੋ ਇਹ ਜਿਹੜਾ ਰਿਲੀਜਨ ਦਾ ਫਲੇਵਰ ਹੈ ਨਾ, ਚਾਹੇ ਉਹ ਬੰਗਲਾਦੇਸ਼ ਹੈ ਚਾਹੇ ਉਹ ਇੰਡੀਆ ਹੈ, ਇਹ ਰਿਲੀਜਨ ਦਾ ਫਲੇਵਰ ਨੇ ਡਿਲਿਊਟ ਹੋਣਾ ਹੀ ਹੋਣਾ, ਪਰ ਇਹ ਚਲੋ ਟਾਈਮ ਫੈਕਟਰ। ਚੀਮਾ ਸਾਹਿਬ ਕੁਝ ਕਹਿਣਾ ਚਾਹੁੰਦੇ? ਚਲੋ ਹਾਂਜੀ, ਸੀਮਾ ਸਾਹਿਬ ਫਿਰ ਕਾਲ ਮੈਂ ਕਰਦੇ ਹਾਂ। ਪਿਸ਼ੌਰਾ ਸਿੰਘ ਦੀ ਗੱਲ ਇਹੀ ਸੀ, ਕਹਿੰਦੇ ਪੰਜਾਬ ਦੀ ਇਕੱਲੀ ਗੱਲ, ਮੈਂ ਪਿਛਲੀ ਵਾਰ ਆਪਾਂ ਅੱਗੇ ਵੀ ਇਹ ਡਿਸਕਸ ਕੀਤੀ ਆ, ਤੇ ਮੈਂ ਤਾਂ ਅੱਗੇ ਹਮੇਸ਼ਾ ਹੀ ਰਿਕਮੈਂਡ ਨਹੀਂ ਕਰਦਾ ਕਿ ਐਨਆਰਆਈ ਉੱਥੇ ਇਨਵੈਸਟ ਕਰਨ। ਪੰਜਾਬ ਦਾ ਸਮੱਸਿਆ ਪਿਛੌਰਾ ਸਿੰਘ ਇਹ ਕਿ ਪੰਜਾਬੀ ਹੀ ਕਰਦੇ ਨੇ, ਦੂਜੇ ਤਾਂ ਕਰਦੇ ਹੀ ਨਹੀਂ, ਉਹ ਤਾਂ ਸਗੋਂ ਬਾਹਰ ਕੱਢਦੇ ਨੇ, ਉਹ ਤਾਂ ਉੱਥੋਂ ਲੈ ਕੇ ਬਾਹਰ ਆਉਂਦੇ ਨੇ। ਇਹ ਹੀ ਪੰਜਾਬੀਆਂ ਨੂੰ ਇੱਕ ਹੈ ਆਪਣਾ ਲਗਾਓ ਹੈ ਜਾਂ ਕਿਵੇਂ ਇਨਵੈਸਟ ਕਰਦੇ ਨੇ, ਪਰ ਮਾਹੌਲ ਇਨਵੈਸਟ ਕਰਨ ਦਾ ਨਹੀਂ ਹੈਗਾ। ਮੈਂ ਅੱਗੇ ਵੀ ਕਹਿੰਦਾ, ਹੁਣ ਮੈਂ ਉੱਥੇ ਸਟੈਂਡ ਕਰਦਾ। ਹੁਣ ਮੈਂ ਛੋਟਾ ਮਾੜਾ ਬਰੀਫ ਕਰੂੰ, ਗੁਪਤਾ ਜੀ ਨੇ ਕਹਿ ਦਿੱਤਾ ਬੰਗਲਾਦੇਸ਼ ਦੀ ਗੱਲ ਹੈ, ਉੱਥੇ ਜੀ ਬਾਕੀ ਕੰਟਰੀਆਂ ਨੇ ਵੀ ਇੰਟਰਫੇਅਰ ਕੀਤਾ। ਸਰ ਜਦੋਂ ਟਾਈਮ ਸੀ ਇੰਡੀਆ ਨੇ ਸਭ ਤੋਂ ਵੱਧ ਇੰਟਰਫੇਅਰ ਕੀਤਾ, ਸਭ ਕੁਝ ਕੀਤਾ ਸੀ ਇਹਨਾਂ, ਇੱਕ ਆਲੇ ਦੁਆਲੇ ਸਾਊਥ ਏ ਜਿੰਨੀਆਂ ਕੰਟਰੀਜ਼ ਆ, ਇੱਕ ਬੰਗਲਾਦੇਸ਼ ਹੀ ਬਚੀ ਸੀ ਜਿਹੜੀ ਮਾੜੀ ਮੋਟੀ ਪ੍ਰੋ ਇੰਡੀਆ ਸੀ, ਬਾਕੀ ਤਾਂ ਸਾਰੇ ਆਲਰੇਡੀ ਅਗੇਂਸਟ ਹੋ ਚੁੱਕੇ ਸੀ। ਹੁਣ ਗੱਲ ਹੈ ਕਿ ਰੂਟ ਕਾਜ਼ ਉੱਥੇ ਕੀ ਸੀ, ਕਿ ਉਹੀ ਡਿਕਟੇਟਰਸ਼ਿਪ ਮਾਈਂਡ, ਅਪੋਜੀਸ਼ਨ ਲੀਡਰ ਅੰਦਰ ਸੁੱਟਣੇ, ਐਜੀਟੇਸ਼ਨ, ਆਪਣਾ ਜਿਹੜੀ ਰੈਜ਼ਰਵੇਸ਼ਨ, ਇਹ ਸਾਰੇ ਇਸ਼ੂ ਸੀ। ਸੇਮ ਚੀਜ਼ਾਂ ਇੰਡੀਆ 'ਚ ਹੋ ਰਹੀਆਂ ਨੇ, ਉਹੀ ਚੀਜ਼ਾਂ। ਈਵਨ ਸੁਪਰੀਮ ਕੋਰਟ ਨੇ ਉਹਨਾਂ ਦੇ ਰੈਜ਼ਰਵੇਸ਼ਨ ਅਗੇਂਸਟ ਲੋਕਾਂ ਦੇ ਫੇਵਰ 'ਚ ਵੀ ਡਿਸੀਜਨ ਦਿੱਤਾ, ਪਰ ਫੇਰ ਵੀ ਐਕਸੈਪਟ ਨਹੀਂ ਹੋਇਆ ਉੱਥੇ।
ਇਟ ਮੀਨਸ ਮੇਰੇ ਖਿਆਲ ਨਾਲ ਜੇ ਮੈਂ ਜਨਰਲ ਐਜ ਏ ਹਿਊਮਨ ਬੀਂਗ ਦਾ ਸੇਮ ਚੀਜ਼ਾਂ ਇੱਥੇ ਵੀ ਹੋ ਰਹੀਆਂ ਨੇ, ਪਰ ਇਹ ਹੈ ਕਿ ਇੱਥੇ ਲੋਕੀ ਜ਼ਿਆਦਾ ਕੰਪੈਰੀਟਿਵ ਬ੍ਰੌਡਲਾਈਨ ਉਸ ਤੱਕ ਦੇ ਨਹੀਂ ਜਾਂਦੇ ਕਿ ਇਸ ਲੈਵਲ ਤੱਕ ਐਜੀਟੇਸ਼ਨ ਲੈ ਕੇ ਜਾਣਗੇ, ਅਦਰਵਾਈਜ਼ ਸਿਚੁਏਸ਼ਨ ਸੇਮ ਹੈਗੀ ਹੈ। ਉਸ ਹਿਸਾਬ ਨਾਲ ਗੁਪਤਾ ਜੀ ਕਿ ਮੋਦੀ ਕੌਸ਼ਨ ਇਸ ਇਸ਼ੂ ਤੇ ਮੋਦੀ ਨੂੰ ਕੌਸ਼ਨ ਵੀ ਜੀ ਇਹ ਸੇਮ ਗਰਾਊਂਡ ਰਿਐਲਿਟੀ ਦੇ ਵਿੱਚ ਉੱਥੇ ਇੱਦਾਂ ਹੋ ਸਕਦਾ ਹੈ ਤੇ ਭਾਈ ਸਾਡੇ ਨਾਲ ਵੀ ਹੋ ਸਕਦਾ। ਇਹ ਕੌਸ਼ਨ ਸੁਪਰੀਮ ਕੋਰਟ ਜਾਂ ਬਾਕੀ ਕੋਰਟਾਂ ਨੂੰ ਵੀ ਹੈ ਵੀ ਜੇ ਅਸੀਂ ਆਪਣੀ ਮਰਜ਼ੀ ਜੋ ਮਰਜ਼ੀ ਆਰਡਰ ਦਈਏ ਆ, ਇਟ ਮੀਨਸ ਅਲਟੀਮੇਟ ਪਾਵਰ ਤਾਂ ਲੋਕਾਂ ਕੋਲ ਹੈ। ਜ਼ਰੂਰੀ ਨਹੀਂ ਕਿ ਲੋਕੀ ਸਾਡੇ ਜਨਰਲ ਜਜਮੈਂਟ ਡੈਫੀਨੇਸ਼ਨ ਜਜਮੈਂਟਾਂ ਫੈਸਲਿਆਂ ਨਾਲ ਵੀ ਐਗਰੀ ਕਰਨ, ਨਹੀਂ ਕਰਨਗੇ ਦੇ ਕੈਨ ਗੋ ਅਗੇਂਸਟ ਦਾ ਕੋਰਟਸ ਐਜ਼ ਵੈਲ। ਸੋ ਇਹ ਜਨਰਲ ਹੈਗੀ ਹੈ, ਇਹਨਾਂ ਨੂੰ ਜੇ ਰਾਈਟ ਮੈਸੇਜ ਲੈਣਾ ਦੇ ਸ਼ੁਡ ਟੇਕ ਇਟ, ਅਦਰਵਾਈਜ਼ ਤਾਂ ਜੋ ਮਰਜ਼ੀ ਕਰੀ ਚਲੋ। ਹਾਂ ਮੈਂ ਹੁਣੇ ਚੀਮਾ ਫਸ ਸਾਹਿਬ, ਗਏ ਨੇ। ਚਲੋ ਮੈਂ ਆਈ ਚੀਮਾ ਸਾਹਿਬ ਵਾਸ ਨਾਲ ਰੀਡਿੰਗ ਇੱਕ ਮਿੰਟ ਆਈ ਵਾਸ ਛੋੜ, ਰੀਡਿੰਗ ਮੈਂ ਆਈ ਮੈਂ ਵਾਸ ਚੀਮਾ, ਰੀਡਿੰਗ ਚੀਮਾ ਜੀ ਤੁਹਾਡੀ ਗੱਲ ਤੇ ਆਈ ਵਾਸ ਰੀਡਿੰਗ ਕਿ ਨਹੀਂ ਮੈਂ ਇੱਕ ਸੈਕਿੰਡ ਇੱਕ ਬੰਗਲਾਦੇਸ਼ ਕਰਨਾ ਦੇ ਵੈਂਟ ਟੂ ਦਾ ਸੁਪਰੀਮ ਕੋਰਟ ਜੱਜ ਆਲਸੋ ਅਸਕਡ ਫਾਰ ਹਿਸ ਰੈਜ਼ਿਗਨੇਸ਼ਨ। ਛੋੜੋ ਜੀ, ਮੈਂ ਸਿਰਫ ਇਹ ਕਹਿਣਾ ਚਾਹੁੰਗਾ ਚੀਮਾ ਸਾਹਿਬ, ਮੈਂ ਤੁਹਾਡੇ ਨਾਲ ਇਸ ਪੁਆਇੰਟ ਤੇ ਸਹਿਮਤ ਨਹੀਂ। ਜਿਹੜੀ ਬੰਗਲਾਦੇਸ਼ ਦਾ ਬਣਾਉਣਾ ਸੀ ਨਾ, ਇੱਕ ਹਿਸਟੋਰਿਕ ਚੀਜ਼ ਸੀ ਕਿ ਧਰਮ ਤੇ ਬੇਸ ਤੇ ਬਣੇ ਹੋਏ ਕੋਈ ਵੀ ਦੇਸ਼ ਉਹ ਟੁੱਟਣੇ ਚਾਹੀਦੇ, ਔਰ ਬੰਗਲਾਦੇਸ਼ ਸਰਵਾਈਵ 25-30 ਸਾਲ ਤੋਂ ਸਰਵਾਈਵ ਕਰ ਰਿਹਾ ਹੈ। ਹੁਣ ਜਿਹੜੀ ਨੈਕਸਟ ਸਟੈਪ ਕੀ ਹੈ, ਨੈਕਸਟ ਸਟੈਪ ਇਹ ਹੈ ਕਿ ਜਿਹੜੀ ਉੱਥੇ ਦੀ ਸਿਵਿਕ ਸੋਸਾਇਟੀ ਹੈ, ਉੱਥੇ ਦੀ ਰੈਡੀਕਲਾਈਜੇਸ਼ਨ ਹੈ, ਉਹ ਕਿੱਦਾਂ ਘਟਾਈ ਜਾਏ ਜਾਂ ਇੰਡੀਆ 'ਚ ਕਿੱਦਾਂ ਘਟਾਈ ਜਾਏ। ਇੰਡੀਆ ਤਾਂ ਵਧੀਆ ਰੈਡੀਕਲਾਈਜੇਸ਼ਨ ਰਿਲੀਜੀਅਸ ਫੋਰਸਿਸ 'ਚ, ਬੰਗਲਾਦੇਸ਼ 'ਚ ਇੰਡੀਆ ਦਾ ਇੰਪੈਕਟ ਪੈ ਰਿਹਾ, ਕਿਉਂਕਿ ਜਿਹੜੀ ਹਸੀਨਾ ਹੈ ਨਾ, ਇਹ ਰੋਜ਼ ਇੰਡੀਆ 6 ਮਹੀਨੇ 3 ਮਹੀਨੇ ਚੱਕਰ ਲਾ ਦਿੰਦੀ। ਇਹ ਚੱਕਰ ਲਾਉਣ ਨਾਲ ਕੀ ਹੋਇਆ, ਮੋਦੀ ਨੂੰ ਮਿਲਦੀ ਹੈ। ਉੱਥੇ ਜਿੰਨੇ ਵੀ ਗਰਮ ਦਲੀਏ ਬੈਠੇ ਆ, ਰੈਡੀਕਲ ਗਰੁੱਪ ਬੈਠੇ ਆ, ਅਪੋਜੀਸ਼ਨ ਬੈਠੇ, ਉਹ ਕਹਿੰਦਾ ਵੀ ਤੂੰ ਤਾਂ ਇੰਡੀਆ 'ਚ ਹੀ ਰਹਿ ਜਾ ਕੇ, ਸਾਡੀ ਤਾਂ ਇੰਡੀਆ 'ਚ ਮਸਜਿਦਾਂ ਗਿਰ ਰਹੀਆਂ, ਮੁਸਲਮਾਨ ਮਰ ਰਹੇ ਆ। ਦੈਟ ਫੈਕਟਰ ਪਲੇਡ ਏ ਬਿਗ ਰੋਲ ਇਨ ਦੀ ਮੂਵਿੰਗ। ਚਲੋ ਇਹ ਨਵਾਂ ਇਸ਼ੂ ਆ। ਦੂਸਰਾ ਵੀ ਉਹ ਕਿਉਂ ਕਰ ਰਹੇ ਨੇ, ਉੱਥੇ ਮੰਦਿਰਾਂ ਦੇ ਵਿੱਚ ਵੀ ਅਟੈਕ ਕਰ ਰਹੇ, ਡਿਫਰੈਂਟ ਇਸ਼ੂ ਆ ਲਿਆਵਾਂਗੇ ਉਹ ਆਪਾਂ। ਹੋਏਗਾ, ਉਹ ਤਾਂ ਹੋਏ। ਸ਼ੌਰਤ ਸਿੰਘ ਜੀ, ਤੁਸੀਂ ਕਲੋਜ਼ ਕਰਨਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ ਸ਼ੌਰਤ ਸਿੰਘ? ਆਈ ਥਿੰਕ ਦੈਟਸ ਚੀਮਾ ਫਾਈਨ, ਸਾਹਿਬ ਨੇ ਕਰ ਥੈਂਕ ਯੂ। ਦਿੱਤਾ। ਚੀਮਾ ਸਾਹਿਬ ਨੇ ਵੀ ਸਾਰਾ, ਹਾਂ ਮੈਂ ਗੈਰੀ ਜੀ, ਗੈਰੀ ਇੱਕ ਕਲਾਸ ਮੈਂ ਕੱਲ ਕਰ ਗੁਪਤਾ ਲਵਾਂਗਾ। ਗੁਪਤਾ ਜੀ ਨਾਲ ਇਸ ਇਸ਼ੂ ਤੇ ਨਾ ਬੈਠਣਾ ਚਾਹਣਾ ਬੈ, ਪਰ ਹਾਂ ਜਿਹੜਾ ਯੂਨਸ ਦੀ ਗੱਲ ਹੈ ਉਹਦਾ ਮੈਂ ਇੱਕ ਪੁਆਇੰਟ ਜ਼ਰੂਰ ਹਾਈਲਾਈਟ ਕਰੂੰਗਾ। ਉਹ ਐਜੀਟੇਸ਼ਨ ਸਾਰਿਆਂ ਨੇ ਉਹਨੇ ਯੂਨੈਨਿਮਸ ਕਿਹਾ ਵੀ ਇਹ ਬੰਦਾ ਹੈ ਸਾਨੂੰ ਲੀਡ ਕਰੇ, ਉਸ ਬੰਦੇ ਦੀ ਇੱਕ ਸਟੇਟਮੈਂਟ ਜਿਹੜੀ ਆਈ ਹੈ, ਚਾਹੇ ਮੰਦਿਰਾਂ ਦੇ ਦੂਜੇ ਬੜਾ ਪ੍ਰਚਾਰ ਸੀ ਅਟੈਕ ਹੋਇਆ ਵੀ ਹੋਣਾ ਕੋਈ ਸ਼ੱਕ ਨਹੀਂ, ਉਹਨੇ ਇਹ ਕਿਹਾ ਵੀ ਆਹ ਚੀਜ਼ਾਂ ਸਾਰੀਆਂ ਬੰਦ ਕਰੋ, ਜਾਂ ਤਾਂ ਬੰਦ ਕਰ ਦਿਓ ਨਹੀਂ ਤਾਂ ਜਾਂ ਮੈਂ ਇਹ ਰਹਿਣਗੀਆਂ ਜਾਂ ਮੈਂ ਰਹੂੰਗਾ, ਵੀ ਜੇ ਤੁਸੀਂ ਇਹ ਚੀਜ਼ਾਂ ਬੰਦ ਨਹੀਂ ਕਰਨੀਆਂ ਆਮ ਗੋਇੰਗ ਬੈਕ, ਫਿਰ ਤੁਸੀਂ ਆਪਣਾ ਕਰੋ। ਕੀ ਇੰਡੀਆ ਦੇ ਵਿੱਚ ਕੋਈ ਲੀਡਰ ਕੋਈ ਇੰਨੀ ਜ਼ੁਰਤ ਕਰੂਗਾ ਵੀ ਭਾਈ ਆਹ ਚੀਜ਼ਾਂ ਫਿਰਕੂ ਪਾਉਣਾ? ਸਾਰੇ ਮੈਂ ਜਨਰਲਾਈਜ਼ ਨਹੀਂ ਕਰ, ਮੈਂ ਸਾਰਿਆਂ ਵਾਸਤੇ ਕਹਿ ਰਹਾ ਵੀ ਇਹੋ ਜਿਹੇ ਕੰਮ ਬੰਦ ਕਰ ਦਿਓ, ਅਦਰਵਾਈਜ਼ ਆਈ ਵਿਲ ਟੇਕ ਐਕਸ਼ਨ ਔਰ ਗੋ ਬੈਕ। ਕਿਸੇ ਹੈ ਜ਼ਰੂਰਤ ਨਹੀਂ, ਜਿੱਦਣ ਇਹ ਹੋ ਜਾਏਗੀ ਮੈਂ ਇੱਕ ਗੁਪਤਾ ਜੀ, ਜਿੱਦਣ ਜ਼ਰੂਰਤ ਹੋ ਜਾਏਗੀ ਆਈ ਹੋਪ ਐਵਰੀਥਿੰਗ ਵਿਲ ਬੀ ਸਮੂਥ। ਤੁਹਾਨੂੰ ਪੋਜ਼ਿਟਿਵ ਨੋਟ ਚੀਮਾ ਤੇ ਮੈਂ ਸਾਹਿਬ, ਗੱਲ ਕਰ ਇੱਕ ਮਿੰਟ, ਮੈਂ ਚੀਮਾ ਸਾਹਿਬ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਬੰਗਲਾਦੇਸ਼ 'ਚ ਜਿਹੜਾ ਪ੍ਰੈਜ਼ੀਡੈਂਟ ਆਇਆ ਹੈ, ਕਿਉਂਕਿ ਜਦ ਬੰਗਲਾਦੇਸ਼ ਨੇ ਰੈਡੀਕਲਾਈਜ਼ ਤੋਂ ਦੂਰ ਹੋਣਾ ਹੈ, ਰਿਲੀਜੀਅਸ ਫੰਡਾਮੈਂਟ ਤੇ ਇੰਡੀਆ ਨੂੰ ਕਰਨਾ ਪੈਣਾ, ਇੰਡੀਆ ਨੂੰ ਕਰਨਾ ਪੈਣਾ, ਔਰ ਮੋਦੀ ਨੂੰ ਆਪਣਾ ਜਿਹੜਾ ਪਾਵਰ ਦਾ ਜਾਂ RSS ਨੂੰ ਆਪਣਾ ਪਾਤ ਨਹੀਂ ਕਰਨਗੇ, ਦੇ ਵਿਲ ਬੀ ਟ੍ਰਬਲ, ਦੇ ਵਿਲ ਬੀ ਟ੍ਰਬਲ। ਚਲੋ ਚਲੋ, ਗੈਰੀ ਹਾਂਜੀ ਗੈਰੀ ਆਈ ਹੈਵ ਟੂ ਗੋ, ਹਾਂਜੀ ਹਾਂ ਹਾਂਜੀ ਹਾਂਜੀ ਹੋ ਓਕੇ। ਗਿਆ ਮੈਂ ਕਿਹਾ ਠੀਕ ਹੈ ਐਂਡ ਮੈਂ ਚਲੋ। ਬਸ ਖਤਮ ਹੀ ਹੈਗਾ, ਮੈਂ ਇਹ ਕੋਸ਼ਿਸ਼ ਕਰ ਰਿਹਾ ਹੈਗਾ ਕਿ ਰਾਹੁਲ ਨੇ ਅਗਲੇ ਮਹੀਨੇ ਇੱਥੇ ਆਉਣਾ ਹੈਗਾ, ਸ਼ਾਇਦ ਸੈਨ ਫਰਾਂਸਿਸਕੋ ਨਹੀਂ, ਸ਼ਾਇਦ ਐਲਏ ਦਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਹੈਗਾ।
ਸ਼ਾਇਦ ਉਹ ਜੀ ਨਹੀਂ ਪ੍ਰੋਬਲਮ ਹੋਏਗੀ, ਉੱਥੇ ਆਏਗਾ। ਲੋਕ ਕੁਐਸਚਨ ਤਾਂ ਕਰਦੇ ਨੇ, ਹੁਣ ਆਂਸਰ ਵੀ ਦਿੰਦੇ ਲੀਡਰ, ਸ਼ਾਇਦ ਮੋਦੀ ਜੀ ਵੀ ਤਿਆਰੀ ਕਰਨਗੇ ਸ਼ਾਇਦ ਉਦੋਂ ਬਾਅਦ ਆਉਣ ਲਈ। ਪੋਸੀਬਿਲਟੀ ਹੈਗੀ ਆ ਕਿ ਇਨਫਲੇਸ਼ਨ, ਜੋਬਸ, ਇਨਵੈਸਟਮੈਂਟ, ਇੰਡੀਆ ਨੂੰ ਬੜੀ ਨੀਡ ਹੈਗੀ ਆ, ਐਸੀ ਗੱਲ ਨਹੀਂ। ਉਹਨਾਂ ਨੂੰ, ਲੀਡਰਾਂ ਨੂੰ ਬੜਾ ਕੁਝ ਸੋਚਣਾ ਪਏਗਾ। ਇਹ ਨਹੀਂ ਹੈਗਾ ਵੀ ਅਸੀਂ ਜਿਹਨੂੰ ਮਰਜ਼ੀ ਅੰਦਰ ਕਰ ਲਈਏ ਉਹ ਕਰ ਲਈਏ, ਉਸ ਟਾਈਮ ਆਈ ਥਿੰਕ ਗੋਨ ਐਂਡ ਪੋਸੀਬਿਲਟੀ ਦੇਰ ਹੈਗੀ। ਰਾਹੁਲ ਸਾਹਿਬ ਨੇ ਮਹੀਨੇ ਦੀ 15 17 ਸਤੰਬਰ ਨੂੰ ਆਉਣਾ ਹੈਗਾ ਇੱਥੇ। ਲੋਕਾਂ ਨੇ ਬੜੇ ਕੁਐਸਚਨ ਆਂਸਰ ਕਰਦੇ ਨੇ ਲੋਕ, ਦੇ ਵਿਲ ਵਰਕ ਆਉਂਦਾ। ਥੈਂਕ ਯੂ ਜੀ, ਅਪਰੀਸ਼ੀਏਟ। ਚਲੋ ਜੀ, ਹਾਂ, ਇੱਕ ਥੈਂਕ ਯੂ, ਮਿੰਟ। ਥੈਂਕ ਯੂ।